सो अज दा विचार शुरू कर दें। अज दा टॉपिक है दोस्तों डेट, कर्जा। असी कर्जाई क्यों होंगे हैं, डेट दे विच क्यों फंसते हैं। पहले तो थोड़ा जिहा आपां डेट से विचार कर लेने हैं कि डेट है की। आम शब्दों विच कहिए तां बैंक तो लिया हुआ लोन, किसी शाहूकार तो लिया हुआ लोन, या किसी रिश्तेदार या दोस्त मित्र तो लिया हुआ उधार पैसा ही कर्ज समझा जाता। इस नूं ही कर्ज समझा जाता। जदों भी आपां डेट शब्द साडे दिमाग दे विच आउंदा, जदों भी कर्जा शब्द साडे दिमाग दे विच आउंदा, तां साडा सिद्धा ध्यान पैसे वल, मनी वल जांदा कि किसे तों मनी लै लैणी ते उस नूं फिर हौली हौली मोड़ना। इस नूं असीं कर्जा कह दिंदे हां। और हिंदुस्तान दे विच पहलां इस दा रिवाज बहुत घट सी। जदों इंडिया दी मार्केट सिर्फ लोकल सी, बाहरलियां मार्केट्स नूं, बाहरले व्यापारियां नूं हिंदुस्तान विच आउण, आके बिजनेस करन ते अपना समान वेचण दी खुल नहीं सी, ते इंडिया दा व्यापार भी बड़ा सीमित सी। इंडिया दे विच अवेलेबिलिटी जिहड़ी सी चीज़ां दी, वो भी बहुत घट सी। उस समय लोग कर्जे दे बहुते आदी नहीं सन उत्थों दे लोग। ते जदों मनमोहन सिंह ने इंडिया दी मार्केट नूं ओपन मार्केट कीता, तां जिहड़े यूरोप दे पछम दे देश सी, इह देश के इस इन्हां नूं जदों पता लग्गिया कि हर हिंदुस्तानी अपनी कमाई विचों 5%, 10%, 20% जोड़ रहा, उन्हां दे अकाउंट 'च पैसे आ, तां बहुत हैरान होए हे। ते फिर उत्थे इंट्रोड्यूस होए मास्टर वीज़ा कार्ड, मास्टर कार्ड, लाइन ऑफ क्रेडिट ते होर लोन। और अज कर्जे दा ओ हाल आ, खास करके पंजाब विच, वैसे तो सारे हिंदुस्तान च ही है, खास करके पंजाब विच, के जट खुदकशियां कर रहे। सो ये कर्जे दा एक रूप, राइट। फिर है कि कर्जे दे होर रूप कहड़े ने। एक कर्जा सानू दोस्तों साडे पितरां तों, साडे बजुर्गां तों भी मिलदा, जिस दा जिक्र आपां कल कीता सी कि जदों सानू उहनां दी जायदाद मिलदी है, जदों सानू उहनां वल्लों कमाया धन मिलदा, तां कल्ली जायदाद ही नहीं मिलदी, कल्ला धन ही नहीं मिलदा, उहनां दे चंगे माड़े कर्म भी सानू मिलदे ने और उन्हों का भुगतान सानू करना पैंदा। सो या तो फिर यही है कि आप उस जायदाद को लैण तो इनकार कर दी, उस पैसे नू लैण तो इनकार कर दी कि नहीं जी असीं तो अपना कमावांगे तो उही वरतांगे। फिर तो उन्हों का जो कह लो कि जो भी उन्होंने गलत किया जिंदगी दे विच, जो भी पाप पुन उन्होंने रहे, वो साढ़े से ट्रांसफर नहीं होंगे, क्योंकि जब असी उन्हों की जायदाद ही नहीं ली, जब उन्हों का कमाया धन नहीं लिया, तो उन्होंने अकाउंट में साड़ी कोई सांझ नहीं। पर जे असी उस दे मतलब जायदाद में, उस दे छड़े हुए बुजुर्गों छड़े हुए पैसे नू माणदे हां, इंजॉय करते हैं, तो फिर आपां नू उन्हां दे पाप पुन्नां का भी भुगतान करना पैंदा।
ਸੋ ਇਹ ਦੂਸਰੀ ਕਿਸਮ ਦਾ ਕਰਦਾ। ਫਿਰ ਹੈ ਦੋਸਤੋ ਕਿ ਅਸੀਂ ਆਪਣੀਆਂ ਕਹਿ ਲਓ ਛੋਟੀਆਂ ਛੋਟੀਆਂ ਆਦਤਾਂ ਕਰਕੇ ਵੀ ਕਰਜ਼ਾਈ ਹੁੰਦੇ ਹਾਂ। ਪਹਿਲੀ ਆਦਤ ਜਿਵੇਂ ਆਪਾਂ ਜਿਸ ਦਿਨ ਸੇਵਾ ਦਾ ਟੋਪਿਕ ਕੀਤਾ ਸੀ ਉਦਣ ਹੀ ਗੱਲ ਕੀਤੀ ਸੀ ਇਸ ਦੀ ਕਿ ਭਾਵੇਂ ਉਹ ਜੋਬ ਹੋਵੇ, ਭਾਵੇਂ ਸਰਕਾਰੀ ਆ, ਭਾਵੇਂ ਉਹ ਪ੍ਰਾਈਵੇਟ ਆ, ਭਾਵੇਂ ਆਪਾਂ ਕੋਈ ਬਿਜ਼ਨਸ ਕਰ ਰਹੇ ਹਾਂ, ਰਾਈਟ, ਜੇ ਆਪਾਂ ਕੰਮ 'ਤੇ ਹਮੇਸ਼ਾ ਹੀ 10-15 ਮਿੰਟ ਲੇਟ ਜਾਂਦੇ ਹਾਂ ਅਤੇ 10-15 ਮਿੰਟ ਪਹਿਲਾਂ ਆ ਜਾਂਦੇ ਹਾਂ ਫਿਰ ਵੀ ਆਪਾਂ ਕਰਜ਼ਾਈ ਹੁੰਦੇ ਹਾਂ, ਫਿਰ ਵੀ ਆਪਾਂ ਕਰਜ਼ਾਈ ਹੁੰਦੇ ਹਾਂ। ਫਿਰ ਹੈ ਕਿ ਜੇ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ ਪਰ ਕਰਦੇ ਨਹੀਂ, ਮਦਦ ਕਰ ਸਕਦੇ ਹਾਂ ਪਰ ਕਰਦੇ ਨਹੀਂ ਤਾਂ ਫਿਰ ਵੀ ਅਸੀਂ ਕਰਜ਼ਾਈ ਹੁੰਦੇ ਹਾਂ। ਫਿਰ ਹੈ ਕਿ ਜੇ ਅਸੀਂ ਸਿਰਫ ਇੱਕ ਮਾਂ, ਇੱਕ ਬਾਪ, ਜੀਵਨ ਸਾਥੀ ਅਤੇ ਦੋ ਬੱਚਿਆਂ ਲਈ ਜਾਂਦੇ ਹਾਂ, ਇਸ ਤੋਂ ਬਾਹਰ ਸਾਨੂੰ ਕੁਛ ਦਿਖਾਈ ਨਹੀਂ ਦਿੰਦਾ ਤਾਂ ਫਿਰ ਵੀ ਅਸੀਂ ਕਰਜ਼ਾਈ ਹੁੰਦੇ ਹਾਂ। ਫਿਰ ਹੈ ਆਲਸੀ ਲੋਕ ਜਿਹੜੇ ਕੰਮ ਨਹੀਂ ਕਰਕੇ ਰਾਜੀ ਅਤੇ ਉਹ ਚਾਹੁੰਦੇ ਆ ਕਿ ਪਾਣੀ ਦਾ ਗਲਾਸ ਵੀ ਸਾਨੂੰ ਕੋਈ ਫੜਾ ਦੇਵੇ, ਰਾਈਟ, ਹਿੱਕ 'ਤੇ ਪਿਆ ਬੈਰ ਵੀ ਸਾਡੇ ਚੱਕ ਕੇ ਸਾਡੇ ਕੋਈ ਮੂੰਹ 'ਚ ਪਾ ਦੇਵੇ, ਇਹ ਸਭ ਕੁਛ ਹੋ ਵੀ ਜਾਊਗਾ, ਰਾਈਟ। ਖਾਸ ਕਰਕੇ ਸਾਡੇ ਕਲਚਰ ਦੇ ਵਿੱਚ ਤਾਂ ਜੀਵਨ ਸਾਥੀ ਕਹਿ ਲਓ ਕਿ ਤੁਹਾਡੀ ਵਾਈਫ ਹੀ ਇਹ ਸਭ ਕੁਛ ਕਰ ਦਿੰਦੀ ਹੈ ਅਤੇ ਤੁਹਾਨੂੰ ਪਾਣੀ ਦਾ ਗਲਾਸ ਵੀ ਦਿੰਦੀ ਹੈ, ਤੁਹਾਨੂੰ ਤੁਹਾਡੇ ਭਾਂਡੇ ਵੀ ਚੱਕਦੀ ਹੈ, ਤੁਹਾਡੇ ਭਾਂਡੇ ਧੋਂਦੀ ਵੀ ਹੈ, ਕੱਪੜੇ ਵੀ ਧੋਂਦੀ ਹੈ, ਸਭ ਕੁਛ ਕਰਦੀ ਹੈ ਤੁਹਾਡੇ ਲਈ, ਤਾਂ ਇੱਕ ਹੋਰ ਢੰਗ ਆ ਕਰਜ਼ਾਈ ਹੋਣ ਦਾ। ਇਸ ਦੇ ਵਿੱਚ ਵੀ ਆਪਾਂ ਆਪਣਾ ਡੈਟ ਵਧਾਉਂਦੇ ਹਾਂ, ਰਾਈਟ। ਫਿਰ ਹੈ ਕਿ ਅਸੀਂ ਕਿਤੇ ਵੀ ਚੀਟਿੰਗ ਕਰਦੇ ਹਾਂ, ਧੋਖਾ ਕਰਦੇ ਹਾਂ, ਠੀਕ, ਕਹਿੰਦੇ ਕੁਛ ਹੋਰ ਹਾਂ ਅਤੇ ਕਰਦੇ ਕੁਛ ਹੋਰ ਹਾਂ, ਇਸ ਦੇ ਨਾਲ ਵੀ ਅਸੀਂ ਆਪਣਾ ਡੈਟ ਵਧਾਉਂਦੇ ਹਾਂ, ਰਾਈਟ। ਔਰ ਇਹ ਡੈਟ ਵੱਧਦਾ ਕਿੱਥੇ ਹੈ ਦੋਸਤੋ, ਇਹ ਡੈਟ ਵੱਧਦਾ ਕਿੱਥੇ? ਇਹ ਕਿਸੇ ਦੁਨਿਆਵੀ ਬੈਂਕ ਦੇ ਵਿੱਚ ਨਹੀਂ ਵਧਣਾ, ਇਹ ਡੈਟ ਦੁਨਿਆਵੀ ਬੈਂਕ ਦੇ ਵਿੱਚ ਨਹੀਂ ਵਧਣਾ, ਇਹ ਬੈਂਕ ਇਹ ਵਧਣਾ ਹੈਗਾ ਉਸ ਦੇ ਬੈਂਕ ਵਿੱਚ, ਉਸ ਪਰਵਰਦਿਗਾਰ ਦੇ ਬੈਂਕ ਦੇ ਵਿੱਚ, ਸਾਡਾ ਜਿੱਥੇ ਕਾਰਮਿਕ ਅਕਾਊਂਟ ਆ, ਜਿੱਥੇ ਸਾਡਾ ਹਰ ਚੰਗਾ ਮਾੜਾ ਕਰਮ ਲਿਖਿਆ ਜਾਂਦਾ ਉੱਥੇ ਇਹ ਕਰਜ਼ਾ ਵੱਧਦਾ, ਉੱਥੇ ਇਹ ਕਰਜ਼ਾ ਵੱਧਦਾ, ਰਾਈਟ। ਔਰ ਉਹੀ ਕਰਜ਼ਾ, ਉਹੀ ਜਿਹੜਾ ਡੈਟ ਆ, ਉਹੀ ਸਾਡਾ ਜਿਹੜਾ ਕ੍ਰੈਡਿਟ ਆ, ਉਹਦੇ 'ਤੇ ਡਿਪੈਂਡ ਕਰਦਾ ਕਿ ਅਸੀਂ ਕਿੰਨੀ ਕੁ ਖੁਸ਼ਹਾਲ ਜ਼ਿੰਦਗੀ ਜਾਣੀ ਹੈ, ਕਿੰਨੀ ਕੁ ਸਿਹਤਮੰਦ ਜ਼ਿੰਦਗੀ ਜਾਣੀ ਹੈ, ਕਿੰਨਾ ਕੁ ਉਸਦੀ ਕਿਰਪਾ ਦਾ ਅਸੀਂ ਪਾਤਰ ਬਣਦਾ। ਸੋ ਇਕੱਲਾ ਇਹ ਨਾ ਸੋਚਿਓ ਕਿ ਪੈਸਾ ਹੀ ਕਰਜ਼ਾ ਹੁੰਦਾ, ਪੈਸਾ ਕਿਸ ਤੋਂ ਲੈ ਲਿਆ ਔਰ ਮੋੜਨਾ ਇਹੀ ਕਰਜ਼ਾ, ਨਹੀਂ। ਅਸਲੀ ਕਰਜ਼ਾ ਤਾਂ ਅਜੇ ਪੈਸੇ ਦਾ ਕਰਜ਼ਾ ਤਾਂ ਇਹੀ ਹੈ ਕਿ ਜੇ ਹੋਇਆ ਤਾਂ ਮੋੜਿਆ ਜਾਊ, ਜੇ ਨਹੀਂ ਹੋਇਆ ਤਾਂ ਆਪਾਂ ਕਹਿ ਦਾਂਗੇ ਨਹੀਂ ਵੀ ਸਾਡੇ ਕੋਲ ਹੈ ਨਹੀਂ ਗਾ, ਰਾਈਟ, ਜਿਸ ਨੂੰ ਆਪਾਂ ਬੈਂਕਰਪਸੀ ਕਹਿ ਦਿੰਦੇ ਹਾਂ। ਲੇਕਿਨ ਜਿਹੜਾ ਇਹ ਕਰਜ਼ਾ, ਕਾਰਮਿਕ ਅਕਾਊਂਟ ਦਾ ਕਰਜ਼ਾ, ਇਹ ਤਾਂ ਦੋਸਤੋ ਮੋੜਨਾ ਹੀ ਪੈਣਾ। ਇੱਥੇ ਨਹੀਂ ਕਹਿ ਸਕਦੇ ਕਿ ਲੈ ਬਈ ਹੈ ਨਹੀਂ ਸਾਡੇ ਕੋਲ, ਬੈਂਕਰਪਸੀ ਇੱਥੇ ਡਿਕਲੇਅਰ ਨਹੀਂ ਹੋ ਸਕਦਾ। ਇਸ ਕਰਜ਼ੇ ਦਾ ਭੁਗਤਾਨ ਸਾਨੂੰ ਕਰਨਾ ਹੀ ਪੈਣਾ। ਸੋ ਹੁਣ ਉਹੀ ਹੈ ਕਿ ਡਿਪੈਂਡ ਕਰਦਾ, ਜ਼ਿੰਦਗੀ ਜਿਉਣ ਦੇ ਦੋ ਢੰਗ ਨੇ, ਇੱਕ ਹੈ ਕਰਜ਼ਾਈ ਹੋ ਕੇ, ਦੂਸਰਾ ਹੈ ਕਰਜ਼ਾਈ ਕਰਕੇ। ਔਰ ਅਸੀਂ ਜ਼ਿਆਦਾਤਰ 99% ਹੀ ਕਹਿ ਲਓ, ਤੁਸੀਂ 99.9% ਹੀ ਕਹਿ ਲਓ ਕਿ ਜ਼ਿਆਦਾਤਰ ਲੋਕ ਅਸੀਂ ਕਰਜ਼ਾਈ ਹੋ ਕੇ ਜਾਂਦੇ ਹਾਂ, ਕਰਜ਼ਾਈ ਹੋ ਕੇ ਜਾਂਦੇ ਹਾਂ। ਔਰ ਕਰਜ਼ਾਈ ਹੋ ਰਹੇ ਹਾਂ ਇਹਦਾ ਸਾਨੂੰ ਅਹਿਸਾਸ ਵੀ ਨਹੀਂ ਹੁੰਦਾ, ਸਾਨੂੰ ਪਤਾ ਵੀ ਨਹੀਂ ਲੱਗਦਾ, ਅਸੀਂ ਆਪਣੇ ਜਾਣੀ ਬਹੁਤ ਵਧੀਆ ਕਰ ਰਹੇ ਹਾਂ, ਅਸੀਂ ਆਪਣੇ ਜਾਣੀ ਆਪਣੇ ਦਿਮਾਗ ਦੀ ਪੂਰੀ 30 ਮਾਰਖਾਂ ਬਣੇ ਹੋਏ ਹਾਂ, ਅਸੀਂ ਬਹੁਤ ਆਪਣੇ ਆਪ ਨੂੰ ਚਲਾਕ ਚੁਸਤ ਸਮਝਦੇ ਹਾਂ। ਲੇਕਿਨ ਉਸਦਾ ਜਿਹੜਾ ਕੰਪਿਊਟਰ ਆ, ਫਿਰ ਉਹੀ ਕਹੂੰਗਾ ਕਿ ਕਦੇ ਗਲਤੀ ਨਹੀਂ ਕਰਦਾ, ਉਸਦਾ ਹਿਸਾਬ ਕਿਤਾਬ ਕਦੇ ਗਲਤ ਨਹੀਂ ਹੁੰਦਾ। ਸੋ ਪੈਸੇ ਦਾ ਕਰਜ਼ਾ ਤਾਂ ਇਹੀ ਹੈ ਦੋਸਤੋ ਕਿ ਆਪਾਂ ਕਮਾਈਆਂ ਕਰਦੇ ਹਾਂ ਅਤੇ ਕਿਸ਼ਤਾਂ 'ਚ ਲਾ ਦਿੰਦੇ ਹਾਂ ਅਤੇ ਉਹ ਕਰਜ਼ਾ ਲੈ ਵੀ ਜਾਊਗਾ, ਰਾਈਟ, ਉਹ ਕਰਜ਼ਾ ਲੈ ਵੀ ਜਾਊਗਾ।
ਲੇਕਿਨ ਜਿਹੜਾ ਇਹ ਕਰਜ਼ਾ ਕਾਰਮਿਕ ਅਕਾਊਂਟ ਦਾ ਕਰਜ਼ਾ ਜਿਹੜਾ ਉਸਦੇ ਬੈਂਕ ਵਿੱਚ ਚੜਿਆ ਹੋਇਆ ਕਰਜ਼ਾ ਉਹ ਤਾਂ ਫਿਰ ਆਪਣੇ ਆਪ ਨੂੰ ਬਦਲ ਕੇ ਲੈ ਸਕਦਾ, ਨਹੀਂ ਤਾਂ ਉਹ ਲੈ ਨਹੀਂ ਸਕਦਾ। ਫਿਰ ਇੱਕ ਹੋਰ ਕਰਜ਼ਾ ਅਸੀਂ ਸਮਾਨ ਚੜਾਉਂਦੇ ਹਾਂ ਆਪਣੇ ਸਿਰ ਜੀ ਦੀ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜਿੱਥੇ ਜਾਂਦੇ ਹਾਂ ਜਿਹੜੇ ਵੀ ਤੀਰਥ ਸਥਾਨ 'ਤੇ ਗਏ ਜਿਹੜੇ ਵੀ ਗੁਰਦੁਆਰੇ ਮੰਦਰ ਗਏ, ਰਾਈਟ, ਲਓ ਜੀ ਇੱਥੇ ਮੰਗ ਪੂਰੀ ਹੁੰਦੀ ਹੈ, ਇੱਥੇ ਮੱਥਾ ਟੇਕੋ ਅਤੇ ਤੁਹਾਡੀਆਂ ਬਿਮਾਰੀ ਆਹ ਠੀਕ ਹੋ ਜਾਂਦੀ ਹੈ, ਉੱਥੇ ਅਸੀਂ ਮੱਥਾ ਟੇਕ ਕੇ ਸੁੱਖੇ ਹੁੰਦੇ ਹਾਂ, ਲੈ ਵੀ ਬਾਬਾ ਸਾਡੀ ਬਿਮਾਰੀ ਠੀਕ ਕਰ ਦੇ, ਅਸੀਂ ਆਹ ਕਰਾਂਗੇ, ਅਤੇ ਬਾਅਦ 'ਚ ਜਾਂ ਤਾਂ ਉੱਥੇ ਜਾਣ ਦਾ ਮੌਕਾ ਨਹੀਂ ਮਿਲਦਾ ਅਤੇ ਜਾਂ ਅਸੀਂ ਭੁੱਲ ਜਾਂਦੇ। ਠੀਕ, ਸੋ ਇਸ ਤਰ੍ਹਾਂ ਵੀ ਇੱਕ ਕਰਜ਼ਾ ਸਾਡੇ ਸਿਰ ਚੜ੍ਹਦਾ, ਸਾਡੇ ਬੋਲੇ ਹੋਏ ਬੋਲਾਂ ਦਾ, ਸਾਡੇ ਕੀਤੇ ਹੋਏ ਵਾਅਦਿਆਂ ਦਾ ਜਿਹੜੇ ਕਿ ਕਦੇ ਵਫਾ ਨਹੀਂ ਹੁੰਦੇ, ਉਹ ਵੀ ਇੱਕ ਕਰਜ਼ਾ ਚੜ੍ਹਦਾ। ਸੋ ਕਰਜ਼ਾ ਕਈ ਤਰ੍ਹਾਂ ਦਾ ਦੋਸਤੋ, ਕਰਜ਼ਾ ਕਈ ਤਰ੍ਹਾਂ ਦਾ, ਰਾਈਟ। ਜਦੋਂ ਅਸੀਂ ਸਭ ਕੁਛ ਰਾਈਟ ਕਰ ਸਕਦੇ ਹੋਏ ਵੀ ਨਹੀਂ ਕਰਦੇ, ਰਾਈਟ, ਜਦੋਂ ਕੋਈ ਕੰਮ ਅਸੀਂ ਬੜੇ ਆਸਾਨੀ ਨਾਲ ਕਰ ਸਕਦੇ ਹਾਂ ਲੇਕਿਨ ਅਸੀਂ ਚਾਹੁੰਦੇ ਹਾਂ ਕਿ ਕੋਈ ਹੋਰ ਸਾਡੇ ਲਈ ਕਰ ਦੇਵੇ, ਤਾਂ ਫਿਰ ਵੀ ਅਸੀਂ ਕਰਜ਼ਾ ਹੀ ਹੁੰਦੇ ਹਾਂ। ਸੋ ਇਸ ਤਰ੍ਹਾਂ ਦਾ ਜਿਹੜਾ ਕਰਜ਼ਾ ਹੈਗਾ ਉਹ ਸਿਰਫ ਆਪਣੇ ਆਪ ਨੂੰ ਬਦਲ ਕੇ ਹੀ ਲਾਇਆ ਜਾ ਸਕਦਾ, ਉਹ ਸਿਰਫ ਆਪਣੇ ਆਪ ਨੂੰ ਸਮਾਂ ਦੇ ਕੇ ਉਹ ਆਪਣੀਆਂ ਆਦਤਾਂ ਨੂੰ ਬਦਲ ਕੇ ਹੀ ਲਾ ਸਕਦੇ ਹਾਂ, ਹੋਰ ਕੋਈ ਢੰਗ ਨਹੀਂ ਦੋਸਤੋ, ਹੋਰ ਕੋਈ ਢੰਗ ਨਹੀਂ, ਰਾਈਟ, ਹੋਰ ਕੋਈ ਢੰਗ ਨਹੀਂ। ਹੁਣ ਦੇਖੋ ਤੁਸੀਂ ਜਿੱਥੇ ਕੰਮ ਕਰਦੇ ਹੋ ਭਾਵੇਂ ਉਹ ਸਰਕਾਰੀ ਹੈ ਅਤੇ ਭਾਵੇਂ ਉਹ ਪ੍ਰਾਈਵੇਟ, ਰਾਈਟ, ਕੋਈ ਨਾ ਕੋਈ ਤੁਹਾਡਾ ਬੌਸ ਤਾਂ ਉੱਥੇ ਹੈ, ਕੋਈ ਨਾ ਕੋਈ ਤੁਹਾਡਾ ਬੌਸ, ਤੁਹਾਡਾ ਕੋਈ ਮਾਲਕ, ਤੁਹਾਡਾ ਕੋਈ ਮੈਨੇਜਰ, ਤੁਹਾਡਾ ਕੋਈ ਫੋਰਮੈਨ, ਕੋਈ ਤਾਂ ਹੈ ਤੁਹਾਡੇ ਸਿਰ 'ਤੇ, ਰਾਈਟ। ਹੁਣ ਉਸਦੀ ਨਜ਼ਰਾਂ ਵਿੱਚ ਤੁਸੀਂ ਕਰਜ਼ਾਈ ਹੋਣਾ ਜਾਂ ਉਸ ਨੂੰ ਕਰਜ਼ਾਈ ਕਰਨਾ ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਜਿਵੇਂ ਆਪਾਂ ਸੇਵਾ ਵਾਲੇ ਦਿਨ ਵੀ ਗੱਲ ਕੀਤੀ ਸੀ ਕਿ ਕੋਈ ਵੀ ਕੌਮ ਨੌਕਰੀ, ਕੋਈ ਵੀ ਜੋਬ, ਕੋਈ ਵੀ ਧੰਦਾ ਪਰਮਾਤਮਾ ਦੇ ਕੰਪਿਊਟਰ ਵਿੱਚ ਉਹ ਸੇਵਾ ਹੀ ਗਿਣਿਆ ਜਾਂਦਾ, ਪਰਮਾਤਮਾ ਦੇ ਕੰਪਿਊਟਰ ਵਿੱਚ ਉਹ ਸੇਵਾ ਹੀ ਗਿਣਿਆ ਜਾਂਦਾ ਜੇ ਅਸੀਂ ਪੂਰੀ ਇਮਾਨਦਾਰੀ ਨਾਲ ਔਰ ਪੂਰੇ ਦਿਲ ਨਾਲ ਕਰਦੇ ਹਾਂ, ਰਾਈਟ। ਫਿਰ ਤੁਹਾਨੂੰ ਇਹ ਵੀ ਗੱਲ ਮੈਂ ਦੱਸੀ ਸੀ ਕਿ ਜੇ ਅਸੀਂ ਆਦਤ ਬਣਾ ਲਈਏ ਆਪਣੀ ਆਦਤ ਦੇ ਬਿਲਕੁਲ ਉਲਟ, ਹੁਣ ਆਦਤ ਕੀ ਆ ਕਿ ਚਲ ਕੋਈ ਨਾ ਬਸ 10 ਮਿੰਟ 'ਚ ਪਹੁੰਚ ਜਾਣਾ ਕੰਮ 'ਤੇ, ਚਲ 5-7 ਮਿੰਟ ਲੇਟ ਵੀ ਹੋ ਗਏ ਤਾਂ ਫਿਰ ਕੀ ਹੈ, 5-7 ਮਿੰਟ ਲੇਟ ਵੀ ਹੋ ਗਏ ਤਾਂ ਫਿਰ ਕੀ ਹੈ, ਅਤੇ ਉੱਥੇ ਸ਼ਾਮ ਨੂੰ 5 ਵਜੇ ਛੁੱਟੀ ਹੁੰਦੀ ਹੈ ਅਤੇ 4:50 ਅਤੇ 4:45 ਹੀ ਆਪਣਾ ਲੱਤਾਂ ਘਸੀਟ ਘਸੀਟਣ ਲੱਗ ਗਏ, ਪਾਣੀ ਪੀਣ ਚਲੇ ਗਏ, ਵਾਸ਼ਰੂਮ ਚਲੇ ਗਏ, ਆਪਣਾ ਸਮਾਨ ਇਕੱਠਾ ਕਰਨ ਲੱਗ ਗਏ, ਆਪਣਾ ਲੰਚ ਪੈਕ ਇਕੱਠਾ ਕਰਨ ਲੱਗ ਗਏ, 10-15 ਮਿੰਟ ਉਹ ਵੀ ਗਵਾ ਤੇ। ਉਹ ਸਵੇਰੇ ਕੰਮ 'ਤੇ 5-7 ਮਿੰਟ 10 ਮਿੰਟ ਲੇਟ ਜਾਣਾ ਔਰ ਸ਼ਾਮ ਨੂੰ ਕੰਮ ਤੋਂ 5-10 ਮਿੰਟ ਲੇਟ ਪਹਿਲਾਂ ਹਟ ਜਾਣਾ, ਇਹ ਵੀ ਇੱਕ ਕਰਜ਼ਾ ਦੋਸਤੋ, ਔਰ ਬਹੁਤ ਵੱਡਾ ਕਰਜ਼ਾ, ਬਹੁਤ ਵੱਡਾ ਕਰਜ਼ਾ, ਰਾਈਟ। ਇਹਦੇ 'ਚ ਤੁਹਾਡਾ ਬੌਸ ਜਿਹੜਾ ਉਹ ਤਾਂ ਮਾਲਾਮਾਲ ਹੁੰਦਾ ਜਾਓ, ਅਤੇ ਤੁਸੀਂ ਭਾਵੇਂ $10 ਘੰਟੇ ਲੈਂਦੇ ਹੋ ਅਤੇ ਭਾਵੇਂ ਲੈਂਦੇ ਹੋ 100, ਤੁਸੀਂ ਤੁਹਾਡੀ ਕਮਾਈ 'ਚ ਬਰਕਤ ਨਹੀਂ ਹੋਊਗੀ, ਤੁਸੀਂ ਕਦੇ ਉਸ ਕਮਾਈ ਨੂੰ ਮਾਣ ਹੀ ਨਹੀਂ ਸਕੋਗੇ, ਇੰਜੋਏ ਨਹੀਂ ਕਰ ਸਕੋਗੇ। ਸੋ ਕਰਨਾ ਕੀ ਆ, ਕਰਨਾ ਇਹ ਆ ਕਿ ਖੁਦ ਕਰਜ਼ਾਈ ਨਹੀਂ ਹੋਣਾ, ਖੁਦ ਕਰਜ਼ਾਈ ਨਹੀਂ ਹੋਣਾ, ਆਪਣੇ ਬੌਸ ਨੂੰ ਕਰਜ਼ਾਈ ਕਰਨਾ, ਆਪਣੇ ਮਾਲਕ ਨੂੰ ਕਰਜ਼ਾਈ ਕਰਨਾ। ਅਤੇ ਉਹ ਕਿਵੇਂ ਹੋ ਸਕਦਾ, ਜੇ ਤੁਸੀਂ 8 ਵਜੇ ਕੰਮ 'ਤੇ ਲੱਗਣਾ ਤਾਂ ਤੁਸੀਂ 7:45 ਉੱਥੇ ਹੋ, ਰਾਈਟ, 5 ਵਜੇ ਛੁੱਟੀ ਹੁੰਦੀ ਆ ਤਾਂ ਤੁਸੀਂ 5:15 ਉੱਥੋਂ ਵਾਪਸ ਆਓ। ਇਹ ਜਿਹੜੇ 10-15 ਮਿੰਟ ਸਵੇਰੇ ਪਹਿਲਾਂ ਜਾਣਾ ਔਰ 10-15 ਮਿੰਟ ਸ਼ਾਮ ਨੂੰ ਹਟਣਾ, ਇਹ ਤੁਹਾਡੇ 15-20 ਮਿੰਟ ਅੱਧਾ ਘੰਟਾ ਤੁਹਾਡੀ ਉਹ ਇਨਵੈਸਟਮੈਂਟ ਹੋਊਗਾ ਜਿਸ ਦੇ ਵਿੱਚ ਪ੍ਰੋਫਿਟ ਹੋਣਾ ਹੀ ਹੋਣਾ, ਨੁਕਸਾਨ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਨੁਕਸਾਨ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਦੋਸਤੋ, ਰਾਈਟ। ਤੁਹਾਨੂੰ ਪ੍ਰੋਫਿਟ ਹੋਣਾ ਹੀ ਹੋਣਾ, ਔਰ ਮੈਂ ਦਾਅਵਾ ਕਰਦਾ ਕਿ ਇੱਕ ਦਿਨ ਉਹੀ ਮਾਲਕ ਤੁਹਾਨੂੰ ਪੁੱਛ ਕੇ ਗੱਲ ਕਰੂਗਾ, ਤੁਹਾਡੀ ਸਲਾਹ ਲਊਗਾ, ਔਰ ਇਹ ਵੀ ਹੋ ਸਕਦਾ ਕਿ ਤੁਹਾਨੂੰ ਉਹ ਪਾਰਟਨਰਸ਼ਿਪ ਆਫਰ ਕਰ ਦੇਵੇ, ਜਾਂ ਇਹ ਕਹੇ ਕਿ ਹਾਲ ਹੈ ਬਈ ਚਾਬੀ ਫੜ ਅਤੇ ਤੂੰ ਸੰਭਾਲ ਇਹ ਬਿਜ਼ਨਸ, ਮੈਂ ਤਾਂ ਘਰ ਦਾ ਕੇ ਆਰਾਮ ਨਾਲ ਸੌਂ, ਰਾਈਟ। ਉਹੀ ਗੱਲ, ਲਓ ਜੀ ਪਰਮਾਤਮਾ ਨੂੰ ਕੀ ਮੰਗਦੇ ਹਾਂ, ਮੈਂ ਤਾਂ ਇਹ ਸਰਬੱਤ ਦਾ ਭਲਾ ਮੰਗਦਾ, ਇਹ ਸਰਬੱਤ ਦਾ ਭਲਾ ਮੰਗਣ ਵਾਲੇ ਪਰਮਾਤਮਾ 'ਤੇ ਬਹੁਤ ਵੱਡਾ ਬੋਝ।
ਸਰਬੱਤ ਦਾ ਭਲਾ ਮੰਗਣਾ ਨਹੀਂ ਦੋਸਤੋ, ਸਰਬੱਤ ਦਾ ਭਲਾ ਕਰਨਾ, ਰਾਈਟ। ਉਹਨੂੰ ਕਹਿਣਾ ਪਰਮਾਤਮਾ ਤੂੰ ਆਰਾਮ ਨਾਲ ਬੈਠ, ਅਸੀਂ ਹੈਗੇ ਹਾਂ, ਤੂੰ ਸਾਨੂੰ ਬਣਾਇਆ, ਤੂੰ ਸਾਨੂੰ ਪੈਦਾ ਕੀਤਾ, ਸਾਨੂੰ ਇਸ ਸੰਸਾਰ 'ਚ ਭੇਜਿਆ, ਤੂੰ ਆਰਾਮ ਨਾਲ ਬੈਠ ਅਤੇ ਅਸੀਂ ਕਰਦੇ ਹਾਂ ਸਰਬੱਤ ਦਾ ਭਲਾ, ਰਾਈਟ। ਉਸੇ ਤਰ੍ਹਾਂ ਇਹ ਆ ਕਿ ਇੱਥੇ ਅਸੀਂ ਇਹ ਮੰਨ ਕੇ ਚੱਲਣਾ ਕਿ ਅਸੀਂ ਆਪਣੇ ਬੌਸ ਨੂੰ ਕਰਜ਼ਾਈ ਕਰਨਾ, ਅਸੀਂ ਆਪਣੇ ਬੌਸ ਨੂੰ ਕਰਜ਼ਾਈ ਕਰਨਾ, ਕਰਜ਼ਾਈ ਹੋਣਾ ਨਹੀਂ। ਤਾਂ ਉਸ ਦੇ ਲਈ ਬਹੁਤ ਛੋਟਾ ਜਿਹਾ, ਇੱਕ ਬਹੁਤ ਛੋਟੀ ਜਿਹੀ ਤਬਦੀਲੀ ਆਪਣੇ ਵਿੱਚ ਲਿਆਉਣੀ ਹੈ ਕਿ ਮੰਨ ਲਓ ਕਿ 8 ਵਜੇ ਕੰਮ ਸ਼ੁਰੂ ਹੁੰਦਾ ਤਾਂ ਦਿਮਾਗ 'ਚ ਬਿਠਾ ਲਓ ਕਿ ਨਹੀਂ ਜੀ, ਕੰਮ 7:45 ਸ਼ੁਰੂ ਹੁੰਦਾ, ਕੰਮ 7:30 ਸ਼ੁਰੂ ਹੁੰਦਾ। ਫਿਰ ਤੁਹਾਨੂੰ ਸਟੇਅਰਿੰਗ 'ਤੇ ਬੈਠ ਕੇ ਬ੍ਰੇਕਫਾਸਟ ਨਹੀਂ ਕਰਨਾ ਪਊਗਾ, ਸਟੇਅਰਿੰਗ 'ਤੇ ਬੈਠ ਕੇ ਕੌਫੀ ਜਾਂ ਚਾਹ ਵੀ ਨਹੀਂ ਪੀਣੀ ਪਊਗੀ, ਰਾਈਟ। ਕੁਛ ਨਹੀਂ ਕਰਨਾ ਪਊਗਾ, ਤੁਸੀਂ ਆਰਾਮ ਨਾਲ ਖਾਓਗੇ ਪੀਓਗੇ। ਔਰ ਇਹ ਹੁੰਦਾ ਕਿਉਂ, ਲੇਟ ਸਵੇਰੇ ਹੁੰਦਾ ਕਿਉਂ? ਕਿਉਂਕਿ ਸਾਨੂੰ ਉੱਠਣ ਦੀ ਆਦਤ ਨਹੀਂ, ਸਾਨੂੰ ਉੱਠਣ ਦੀ ਆਦਤ ਨਹੀਂ। ਜੇ ਜਿਹੜਾ ਸਭ ਤੋਂ ਪਹਿਲਾਂ ਆਪਣਾ ਟੌਪਿਕ ਸੀ ਸਵੇਰ ਨੂੰ ਆਪਣੇ ਵਸ 'ਚ ਕਰ ਲਈਏ, ਸਵੇਰ ਨੂੰ ਜਿੱਤ ਲਈਏ, ਤਾਂ ਇਹ ਮੁਸ਼ਕਿਲ ਕਦੇ ਆਉਣੀ ਨਹੀਂ ਦੋਸਤੋ। ਕਿਉਂਕਿ ਤੁਸੀਂ ਐਨਰਜੀ ਇੰਨੀ ਆਪਣੀ ਬਣਾ ਕੇ ਜਾਓਗੇ, ਤੁਸੀਂ ਆਪਣੇ ਆਪ ਨੂੰ ਸਮਾਂ ਦੇ ਕੇ ਜਾਓਗੇ, ਤਾਂ ਐਨਰਜੀ ਇੰਨੀ ਕੁ ਹੋ ਜਾਊਗੀ ਜਿਹੜੀ ਕਿ ਸਾਂਭੀ ਨਹੀਂ ਜਾਣੀ ਦੋਸਤੋ। ਔਰ ਤੁਹਾਡਾ ਜੀ ਕਰੂਗਾ ਵੀ ਨਹੀਂ ਯਾਰ, ਉੱਡ ਕੇ ਕੰਮ 'ਤੇ ਪਹੁੰਚ ਜਾਓ। ਅਤੇ ਜੇ ਅਸੀਂ ਸਵੇਰੇ ਉੱਠੇ, ਅੱਖਾਂ ਮਲਦੇ ਮਲਦੇ ਮਾੜਾ ਜਿਹਾ ਬਰੱਸ਼ ਕੀਤਾ, ਮੂੰਹ ਦੇ ਬਾਰੇ ਛਿੱਟੇ ਅਤੇ ਤੁਰ ਗਏ, ਤਾਂ ਐਨਰਜੀ ਕਿੱਥੋਂ ਆਉਣੀ ਹੈ ਦੋਸਤੋ, ਐਨਰਜੀ ਕਿੱਥੋਂ ਆਉਣੀ। ਸੋ ਕੋਸ਼ਿਸ਼ ਕਰੋ ਕੰਮ 'ਤੇ 10-15 ਮਿੰਟ ਪਹਿਲਾਂ ਪਹੁੰਚੋ ਅਤੇ 10-15 ਮਿੰਟ ਬਾਅਦ 'ਚ ਹਟੋ। ਤੁਹਾਡਾ ਬੌਸ ਤੁਹਾਡਾ ਕਰਜ਼ਾਈ ਹੋ ਜਾਊ ਅਤੇ ਤੁਸੀਂ ਉਹਦੇ ਤੋਂ ਲੈਣਦਾਰ ਹੋ ਜਾਓ। ਇਸੇ ਤਰ੍ਹਾਂ ਕੋਈ ਬਿਜ਼ਨਸ ਕਰਦੇ ਹਾਂ, ਰੈਸਟੋਰੈਂਟ ਆ ਤੁਹਾਡਾ, ਕੋਈ ਪਲੰਬਿੰਗ ਦਾ ਬਿਜ਼ਨਸ ਆ ਤੁਹਾਡਾ, ਕੋਈ ਇਲੈਕਟ੍ਰੀਸ਼ਨ ਦਾ ਬਿਜ਼ਨਸ ਆ ਤੁਹਾਡਾ, ਕੋਈ ਘਰ ਬਣਾਉਂਦੇ ਹੋ, ਕੋਈ ਵੀ ਬਿਜ਼ਨਸ ਕਰਦੇ ਹੋ, ਰਾਈਟ। ਰੈਸਟੋਰੈਂਟ 'ਤੇ ਲਾ ਲਓ, ਰੈਸਟੋਰੈਂਟ 'ਤੇ ਕਸਟਮਰ ਆਉਂਦਾ, ਔਡਰ ਕਰਦਾ, ਜੇ ਉਸਨੇ ਖਾਣਾ ਔਡਰ ਕੀਤਾ $20 ਦਾ, $50 ਦਾ, ਤਾਂ ਤੁਸੀਂ ਉਸ ਦੇ ਪੱਲੇ, ਰਾਈਟ, $60 ਦਾ, $70 ਦਾ ਪਾਓ, ਰਾਈਟ। ਫਿਰ ਉਹ ਕਰਜ਼ਾਈ ਹੋਊਗਾ। ਅਤੇ ਜੇ ਉਹਨੇ 50 ਦਾ ਔਡਰ ਕੀਤਾ ਅਤੇ ਤੁਸੀਂ 40 ਦਾ ਦਿੱਤਾ, ਤਾਂ ਕਰਜ਼ਾਈ ਤੁਸੀਂ ਹੋ, ਤੁਸੀਂ ਕਰਜ਼ਾਈ ਹੋ। ਇਹ ਕਰਜ਼ਾ ਦਿਸਦਾ ਨਹੀਂ ਦੋਸਤੋ, ਲੇਕਿਨ ਇਹੀ ਆ ਅਸਲੀ ਕਰਜ਼ਾ, ਜਿਹੜਾ ਕਿ ਸਾਨੂੰ ਸ਼ਾਂਤ ਨਹੀਂ ਰਹਿਣ ਦਿੰਦਾ, ਸਾਨੂੰ ਖੁਸ਼ ਨਹੀਂ ਰਹਿਣ ਦਿੰਦਾ, ਸਾਨੂੰ ਤੰਦਰੁਸਤ ਨਹੀਂ ਰਹਿਣ ਦਿੰਦਾ। ਤੰਦਰੁਸਤੀ ਕਿਤੋਂ ਲੈਣੀ ਨਹੀਂ ਪੈਣੀ, ਕਿਤੋਂ ਜਾਣਾ ਨਹੀਂ ਪੈਣਾ, ਤੰਦਰੁਸਤੀ ਰਹਿਣ ਲੈਣੀ ਸਾਡੇ ਆਪਣੇ ਹੱਥ 'ਚ, ਖੁਸ਼ੀ ਲੈਣੀ, ਖੁਸ਼ ਰਹਿਣਾ ਸਾਡੇ ਆਪਣੇ ਹੱਥ 'ਚ, ਇਸ ਜ਼ਿੰਦਗੀ ਨੂੰ ਸੈਲੀਬ੍ਰੇਟ ਕਰਨਾ, ਇਸ ਲਾਈਫ ਨੂੰ ਸੈਲੀਬ੍ਰੇਟ ਕਰਨਾ ਸਾਡੇ ਆਪਣੇ ਹੱਥ 'ਚ। ਅਤੇ ਉਸ ਦੇ ਲਈ ਕੀ ਆ, ਕਰਜ਼ਾਈ ਹੋਣਾ ਨਹੀਂ, ਕਰਜ਼ਾਈ ਕਰਨਾ। ਸੋ ਪਲੰਬਿੰਗ ਦਾ ਬਿਜ਼ਨਸ ਕਰਦੇ ਹਾਂ, ਰਾਈਟ, ਤੁਸੀਂ ਆਪਣੀ ਜੋਬ 'ਤੇ ਭਾਵੇਂ ਡਬਲ ਪੇਮੈਂਟ ਲਾਓ, ਟ੍ਰਿਪਲ ਪੇਮੈਂਟ ਲਾਓ, ਕੋਈ ਫਰਕ ਨਹੀਂ ਪੈਂਦਾ। ਲੇਕਿਨ ਇਹ ਆ ਕਿ ਪੇਮੈਂਟ ਦੇਣ ਵਾਲਾ ਡਬਲ ਪੇਮੈਂਟ ਦੇ ਕੇ ਵੀ, ਟ੍ਰਿਪਲ ਪੇਮੈਂਟ ਦੇ ਕੇ ਵੀ ਖੁਸ਼ੀ ਮਹਿਸੂਸ ਕਰੇ ਕਿ ਮੈਂ ਸਹੀ ਬੰਦੇ ਨੂੰ ਕੰਮ 'ਤੇ ਸੱਦਿਆ, ਰਾਈਟ, ਸਹੀ ਬੰਦੇ ਨੂੰ ਆਪਣੇ ਘਰ ਬੁਲਾਇਆ। ਉਹ ਜੇ $100 ਲੈ ਕੇ ਗਿਆ ਤਾਂ 110 ਦਾ ਮੇਰਾ ਕੰਮ ਕਰਕੇ ਗਿਆ, ਰਾਈਟ। ਅਤੇ ਜੇ $100 ਲੈ ਲਿਆ, ਕੰਮ $50 ਦਾ ਉਹਨੇ ਕੀਤਾ, ਤਾਂ ਅਗਲੀ ਵਾਰ ਉਸਨੇ ਤੁਹਾਨੂੰ ਬੁਲਾਉਣਾ ਨਹੀਂ। ਔਰ ਉਹ $50 ਵੀ ਜਿਹੜੇ ਉਹਨੇ ਦਿੱਤੇ, ਜਿਹੜਾ ਤੁਸੀਂ $100 ਉਹ ਤੋਂ ਲੈ ਕੇ ਵੀ ਆਏ ਹੋ, ਉਹ $100 ਤੁਹਾਡੀ ਜੇਬ 'ਚੋਂ 100-200 ਹੋਰ ਲੈ ਕੇ ਜਾਊਗਾ, ਤੁਹਾਨੂੰ ਫਲਣ ਨਹੀਂ ਲੱਗਿਆ, ਰਾਈਟ। ਪਰ ਹੋ ਇਹੀ ਰਿਹਾ। ਹਰ ਬਿਜ਼ਨਸਮੈਨ ਦਾ ਇਹੀ ਹੈ ਕਿ ਮੈਂ ਕਿਵੇਂ ਗਾਹਕ ਦੀਆਂ ਅੱਖਾਂ 'ਚ ਘੱਟਾ ਪਾਵਾਂ, ਰਾਈਟ, ਗਾਹਕ ਨੂੰ ਲੁੱਟਾਂ। ਜਿੰਨਾ ਚਿਰ ਸਾਡੀ ਫਿਤਰਤ ਲੁੱਟਣ ਦੀ ਰਹੂਗੀ, ਜਿੰਨਾ ਚਿਰ ਸਾਡੀ ਸੋਚ ਇਹ ਬਣੀ ਰਹੂਗੀ ਕਿ ਕਿੱਥੇ ਅਸੀਂ ਕਿਵੇਂ ਕਿਸੇ ਨੂੰ ਲੁੱਟੀਏ, ਉਹਨਾਂ ਚਿਰ ਅਸੀਂ ਕਰਜ਼ੇ ਦੀ ਮਾਰ ਹੇਠੋਂ ਨਿਕਲ ਨਹੀਂ ਸਕਦੇ। ਕੁਛ ਵੀ ਕਰ ਲਿਓ, ਅਸੀਂ ਉਸਦੀ ਮਾਰ ਹੇਠੋਂ ਨਿਕਲ ਨਹੀਂ ਸਕਦੇ। ਸੋ ਜਿੰਨੇ ਦਾ ਕੰਮ ਕਰੋ, ਉਸ ਤੋਂ ਘੱਟ ਤੁਹਾਡੀ ਪੇਮੈਂਟ ਹੋਵੇ, ਰਾਈਟ।
ਅਗਲੇ ਨੂੰ ਕੰਮ ਕਰਾ ਕੇ ਤਸੱਲੀ ਹੋਵੇ, ਉਸ ਨੂੰ ਪਤਾ ਹੋਵੇ ਵੀ ਨਹੀਂ ਜਿਹੜਾ ਇਹ ਕੰਮ ਕਰ ਗਿਆ ਬੰਦਾ ਇਸ ਤੋਂ ਵਧੀਆ ਹੋਰ ਕੋਈ ਨਹੀਂ ਕਰ ਸਕਦਾ, ਇਸ ਤੋਂ ਵਧੀਆ ਹੋਰ ਕੋਈ ਨਹੀਂ ਕਰ ਸਕਦਾ। ਫਿਰ ਇੱਕ ਹੋਰ ਆ ਢੰਗ ਦੋਸਤੋ ਕਰਜ਼ਾਈ ਹੋਣ ਦਾ, ਉਹ ਹੈ ਕਿ ਅਸੀਂ ਕਮਾਈਏ ਕਿਤੇ ਅਤੇ ਖਰਚੀਏ ਕਿਤੇ। ਖਰਚਣ ਦੀ ਵੀ ਗੱਲ ਨਹੀਂ, ਅਸੀਂ ਕਮਾਈਏ ਕਿਤੇ ਅਤੇ ਦਾਨ ਕਿਤੇ ਹੋਰ ਕਰੀਏ, ਦਾਨ ਕਿਤੇ ਹੋਰ ਕਰੀਏ। ਇਗਜ਼ਾਮਪਲ ਦਿੰਦਾ ਤੁਹਾਨੂੰ, ਖਾਸ ਕਰਕੇ ਆਪਣੀ ਕਮਿਊਨਿਟੀ, ਅਸੀਂ ਇੱਥੇ ਡਾਲਰ ਕਮਾਉਂਦੇ ਹਾਂ, ਰਾਈਟ, ਬੜੀਆਂ ਮਿਹਨਤਾਂ ਨਾਲ ਕਮਾਉਂਦੇ ਹਾਂ, ਲੇਕਿਨ ਜਦੋਂ ਕੋਈ ਭਲਾਈ ਦਾ ਕੰਮ ਕਰਨ ਦਾ ਸਮਾਂ ਆਉਂਦਾ, ਜਦੋਂ ਕੋਈ ਦਾਨ ਪੁੰਨ ਕਰਨ ਦਾ ਸਮਾਂ ਆਉਂਦਾ, ਤਾਂ ਫਿਰ ਸਾਨੂੰ ਯਾਦ ਆਉਂਦਾ ਆਪਣਾ ਦੇਸ਼, ਉੱਥੇ ਦਾ ਪਿੰਗਲਵਾੜਾ, ਉੱਥੇ ਦੇ ਗਰੀਬ ਲੋਕ, ਜਿਹੜੇ ਕਿ ਗਰੀਬ ਆਪਣੀ ਕਰਤੂਤਾਂ ਕਰਕੇ ਨੇ, ਗਰੀਬ ਇਸ ਲਈ ਨੇ ਕਿ ਉਹ ਕੰਮ ਕਰਕੇ ਰਾਜ਼ੀ ਨੇ, ਰਾਈਟ। ਉੱਥੋਂ ਦੇ ਅਨਾਥ ਆਸ਼ਰਮ, ਉੱਥੋਂ ਦੇ ਗੁਰਦੁਆਰੇ, ਉੱਥੋਂ ਦੇ ਮੰਦਰ, ਰਾਈਟ, ਉੱਥੋਂ ਦੇ ਪਿੰਡਾਂ ਵਿੱਚ ਬਣੇ ਹੋਏ ਅਲੱਗ ਅਲੱਗ ਕਮਿਊਨਿਟੀਜ਼ ਦੇ ਗੁਰਦੁਆਰੇ, ਉਹ ਸਾਨੂੰ ਨਜ਼ਰ ਆਉਂਦੇ। ਕਿਉਂ ਬਈ, ਡਾਲਰ ਅਸੀਂ ਕਿੱਥੇ ਕਮਾ ਰਹੇ ਹਾਂ, ਡਾਲਰ ਅਸੀਂ ਕਿੱਥੇ ਕਮਾ ਰਹੇ ਹਾਂ ਕੈਨੇਡਾ ਦੇ ਵਿੱਚ, ਸਹੂਲਤਾਂ ਕਿੱਥੇ ਮਾਣ ਰਹੇ ਹਾਂ ਕੈਨੇਡਾ ਦੇ ਵਿੱਚ, ਫ੍ਰੀ ਮੈਡੀਕਲ ਕਿੱਥੇ ਸਾਨੂੰ ਮਿਲ ਰਿਹਾ ਕੈਨੇਡਾ ਦੇ ਵਿੱਚ, ਰਾਈਟ, ਇੰਨਾ ਵਧੀਆ ਲਾਈਫ ਸਟਾਈਲ ਸਾਨੂੰ ਕਿੱਥੇ ਮਿਲ ਰਿਹਾ ਕੈਨੇਡਾ ਦੇ ਵਿੱਚ। ਅਤੇ ਫਿਰ ਅਸੀਂ ਜੋ ਕਰ ਰਹੇ ਹਾਂ ਉਹ ਠੀਕ ਆ ਕਿ ਕੈਨੇਡਾ 'ਚ ਡਾਲਰ ਕਮਾਉਂਦੇ ਹਾਂ ਅਤੇ ਦਾਨ ਕਰਨ ਵੇਲੇ ਪਹੁੰਚ ਜਾਂਦੇ ਹਾਂ ਹਿੰਦੁਸਤਾਨ। ਸਵਾਲ ਹੀ ਨਹੀਂ ਪੈਦਾ ਹੁੰਦਾ, ਕਦੇ ਵੀ ਤੁਸੀਂ ਖੁਸ਼ਹਾਲ ਜ਼ਿੰਦਗੀ ਨਹੀਂ ਜਿਉਂ ਸਕਦੇ, ਜਿੰਨਾ ਮਰਜ਼ੀ ਦਾਨ ਪੁੰਨ ਕਰ ਲਿਓ, ਕਿਉਂਕਿ ਕੈਨੇਡਾ ਦਾ ਦੇਵਤਾ, ਹਰ ਦੇਸ਼ ਦਾ ਇੱਕ ਦੇਵਤਾ ਦੋਸਤੋ, ਹਰ ਦੇਸ਼ ਦਾ, ਹਰ ਸ਼ਹਿਰ ਦਾ ਇੱਕ ਮੁਖਤਾਰ ਆ, ਰਾਈਟ, ਉਹ ਉਸਨੇ ਤੁਹਾਨੂੰ ਕਦੇ ਮਾਫ਼ ਨਹੀਂ ਕਰਨਾ, ਰਾਈਟ। ਉਹਨੇ ਕਹਿਣਾ ਵੀ ਇਹ ਕੀ ਹੋਇਆ, ਆਂਡੇ ਕਿਤੇ ਅਤੇ ਕੁੜਕੁੜ ਕਿਤੇ, ਠੀਕ ਆ, ਮੁਰਗੀਆਂ ਤੁਸੀਂ ਰੱਖੋ ਅਤੇ ਮੁਰਗੀ ਤੁਹਾਡੀ ਗੁਆਂਢੀਆਂ ਨੂੰ ਜਾ ਕੇ ਆਂਡਾ ਦੇ ਆਵੇ, ਤੁਹਾਨੂੰ ਚੰਗੀ ਲੱਗੂ, ਸਵਾਲ ਹੀ ਨਹੀਂ ਪੈਦਾ ਹੁੰਦਾ। ਉਸੇ ਤਰ੍ਹਾਂ ਜਿੱਥੇ ਕਮਾਉਂਦੇ ਹੋ ਦੋਸਤੋ, ਜਿਹੜੇ ਦੇਸ਼ 'ਚ ਕਮਾਉਂਦੇ ਹੋ, ਦਾਨ ਵੀ ਉੱਥੇ ਹੀ ਕਰੋ, ਦਾਨ ਵੀ ਉੱਥੇ ਹੀ ਕਰੋ। ਹਾਂ, ਇੰਡੀਆ ਦਾਨ ਕਰਨਾ, ਜੇ ਤੁਹਾਡੀ ਉੱਥੇ ਕੋਈ ਇਨਕਮ ਹੈ, ਜੇ ਇੱਥੋਂ ਤੁਹਾਨੂੰ ਕੋਈ ਜ਼ਮੀਨ ਦੀ ਇਨਕਮ ਆਉਂਦੀ ਹੈ, ਕੋਈ ਰੈਂਟ ਦੀ ਇਨਕਮ ਆਉਂਦੀ ਹੈ, ਜਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਇਨਕਮ ਹੈ, ਕੋਈ ਪੈਨਸ਼ਨ ਮਿਲਦੀ ਹੈ, ਕੁਛ ਮਿਲਦਾ, ਉਹ ਉੱਥੇ ਦਾਨ ਕਰ ਦਿਓ, ਕਿਉਂਕਿ ਉੱਥੇ ਦੀ ਕਮਾਈ ਹੈ। ਲੇਕਿਨ ਕੈਨੇਡਾ ਦੀ ਕਮਾਈ ਨੂੰ ਕੈਨੇਡਾ ਵਿੱਚ ਹੀ ਖਰਚੋ, ਕੈਨੇਡਾ ਵਿੱਚ ਹੀ ਇਸ ਨੂੰ ਦਾਨ ਕਰੋ, ਫਿਰ ਇਸ ਦੇਸ਼ ਦਾ ਦੇਵਤਾ ਤੁਹਾਡੇ 'ਤੇ ਮਿਹਰਬਾਨ ਹੋਊਗਾ, ਫਿਰ ਤੁਸੀਂ ਇੱਥੋਂ ਦੀਆਂ ਸਹੂਲਤਾਂ ਨੂੰ ਮੰਨਣ ਦੇ ਹੱਕਦਾਰ ਹੋ, ਨਹੀਂ ਤਾਂ ਤੁਹਾਨੂੰ ਕਰਜ਼ਾਈ ਕਰ ਦੇਊਗਾ। ਸੋ ਇੱਕ ਹੋਰ ਢੰਗ ਆ ਕਰਜ਼ਾਈ ਹੋਣ ਦਾ, ਜਿਹੜਾ ਕਿ ਅਸੀਂ ਆਮ ਤੌਰ 'ਤੇ ਇਹ ਗਲਤੀ ਕਰਦੇ ਹਾਂ। ਸੋ ਕਰਜ਼ੇ ਤੋਂ ਬਚਣ ਲਈ, ਰਾਈਟ, ਕਰਜ਼ਾ ਕੋਈ ਮਾੜੀ ਗੱਲ ਨਹੀਂ ਜੇ ਆਪਾਂ ਕਿਸੇ ਕੰਮ ਲਈ ਲੈਂਦੇ ਹਾਂ, ਅਤੇ ਜੇ ਆਪਾਂ ਕਰਜ਼ਾ ਲੈ ਕੇ ਜਿਵੇਂ ਪੰਜਾਬ 'ਚ ਹੋ ਰਿਹਾ, ਪੰਜਾਬ ਦਾ ਕਿਸਾਨ ਕੀ ਕਰਦਾ, ਰਾਈਟ, ਇੱਕੋ ਟਰੈਕਟਰ ਆ, 10-10 ਜਗ੍ਹਾ ਕਰਜ਼ਾ ਲਿਆ ਹੋਇਆ, ਇੱਕੋ ਮੱਝ ਆ, ਉਹ 10-10 ਜਗ੍ਹਾ, ਉਨੀਆਂ ਮੱਝਾਂ ਮਤਲਬ ਪੰਜਾਬ 'ਚ ਹੋਣੀਆਂ ਵੀ ਨਹੀਂ ਜਿੰਨੀਆਂ ਕਿ ਬੈਂਕਾਂ ਦੇ ਖਾਤਿਆਂ 'ਚ ਪਈਆਂ, ਰਾਈਟ। ਕਰਜ਼ਾ ਲੈਂਦੇ ਹਾਂ ਅਸੀਂ ਕੰਮ ਲਈ, ਅਤੇ ਕਰ ਦਿੰਦੇ ਕੁੜੀ ਦਾ ਵਿਆਹ, ਮੁੰਡੇ ਦੀ ਪੜ੍ਹਾਈ, ਜਾਂ ਕਿਤੇ ਕਮਰਾ ਪਾ ਲਿਆ, ਜਾਂ ਫਿਰ ਕੋਈ ਹੋਰ ਕੋਈ ਧਾਰਮਿਕ ਕੰਮ ਕਰ ਲਿਆ, ਕਰਜ਼ਾ ਲੈ ਲਿਆ। ਜਿਸ ਕੰਮ ਲਈ ਕਰਜ਼ਾ ਲਿਆ, ਉਸੇ ਕੰਮ ਲਈ ਕਰਜ਼ਾ ਵਰਤੋ। ਔਰ ਕਰਜ਼ਾ ਲੈਣਾ ਵੀ ਕਿਸੇ ਕਾਰੋਬਾਰ ਵਾਸਤੇ ਚਾਹੀਦਾ, ਜਾਂ ਉਸ ਲਈ ਜਿਹਦੇ ਬਿਨਾਂ ਸਰਦਾ ਨਾ ਹੋਵੇ, ਜਾਂ ਔਰ ਜਿਸ ਦਾ ਭੁਗਤਾਨ ਸਮੇਂ ਸਿਰ ਕੀਤਾ ਜਾਵੇ, ਨਹੀਂ ਤਾਂ ਉਹ ਕਰਜ਼ਾ ਸਾਡੇ ਲਈ ਬੋਝ ਬਣ ਜਾਊਗਾ, ਅਤੇ ਫਿਰ ਉਹੀ ਸਟ੍ਰੈਸ, ਡਿਪਰੈਸ਼ਨ, ਸਭ ਕੁਛ ਸਾਡੇ ਕੋਲ ਆ ਜਾਊ। ਸੋ ਦੋ ਢੰਗ ਨੇ ਜਾਣ ਦੇ ਦੋਸਤੋ, ਇੱਕ ਹੈ ਕਰਜ਼ਾਈ ਹੋ ਕੇ ਜਾਣਾ, ਦੂਸਰਾ ਹੈ ਕਰਜ਼ਾਈ ਕਰਕੇ ਜਾਣਾ, ਰਾਈਟ। ਇੱਕ ਹੈ ਡੈਟ ਦੇ ਵਿੱਚ ਹੋ ਕੇ ਜਾਣਾ, ਦੂਸਰਾ ਹੈ ਡੈਟ ਦੂਜਿਆਂ ਸਿਰ ਚੜਾ ਕੇ ਖੁਦ ਲੈਣਦਾਰ ਬਣ ਕੇ ਜਾਣਾ। ਸੋ ਜ਼ਰੂਰ ਆਪਣੇ ਆਪ ਵੱਲ, ਆਪਣੇ ਆਸੇ ਪਾਸੇ ਵੱਲ, ਆਪਣੀ ਸੋਚ ਵੱਲ, ਆਪਣੇ ਵਿਚਾਰਾਂ ਵੱਲ, ਆਪਣੇ ਜਿਉਣ ਦੇ ਢੰਗ ਵੱਲ
ਚਾਤ ਮਾਰੋ ਕਿ ਕੀ ਅਸੀਂ ਕਰਜ਼ਾਈ ਹੋ ਰਹੇ ਹਾਂ ਕਿ ਕਰਜ਼ਾਈ ਕਰ ਰਹੇ ਹਾਂ, ਕਰਜ਼ਾਈ ਹੋ ਰਹੇ ਹਾਂ ਕਿ ਕਰਜ਼ਾਈ ਕਰ ਰਹੇ ਹਾਂ। ਗੁਰਦੁਆਰੇ ਜਾਂਦੇ ਹੋ, ਡਾਲਰ ਮੱਥਾ ਟੇਕਦੇ ਹੋ, $10 ਦੇ ਲੰਗਰ ਛਕੇ ਆਉਂਦੇ ਤਾਂ $9 ਇੱਕ ਤਾਂ ਲੋਕਾਂ ਦੀਆਂ ਬਿਮਾਰੀਆਂ ਅਸੀਂ ਲਏ, ਕਿਉਂਕਿ ਉਹ ਜਿਹੜਾ ਲੰਗਰ ਬਣਦਾ ਉਹ ਲੋਕਾਂ ਦੇ ਚੜਾਵੇ ਤੋਂ ਬਣਦਾ, ਉਹ ਲੋਕਾਂ ਦੇ ਚੜਾਵੇ ਤੋਂ ਬਣਦਾ। ਉਹ ਚੜਾਵਾ ਕੀ ਹੈ? ਕਿਸੇ ਨੇ ਸੁੱਖ ਸੁੱਖੀ ਹੈ ਮੇਰੀ ਬਿਮਾਰੀ ਠੀਕ ਹੋ ਜਾਵੇ, ਕਿਸੇ ਨੇ ਸੁੱਖ ਸੁੱਖੀ ਹੈ ਮੇਰਾ ਬੱਚਾ ਗਲਤ ਸੋਸਾਇਟੀ 'ਚ ਪੈ ਗਿਆ ਨਸ਼ੇ ਕਰਦਾ ਉਹ ਠੀਕ ਹੋ ਜਾਵੇ, ਠੀਕ ਹੈ। ਕੋਈ ਸੁੱਖ ਸੁੱਖੀ ਹੈ ਕਿਸੇ ਨੇ ਕਿ ਮੇਰੇ ਕੁੜੀ ਹੈ ਉਹਦਾ ਪਤੀ ਸ਼ਰਾਬੀ ਹੈ ਉਹ ਠੀਕ ਹੋ ਜਾਵੇ, ਠੀਕ ਹੈ। ਕਿਸੇ ਨੇ ਸੁੱਖ ਸਿੱਖੀ ਹੈ ਮੇਰਾ ਕਰਜ਼ਾ ਲੈ ਜਾਵੇ। ਸੋ ਸੁੱਖਾਂ ਨੇ ਲੋਕਾਂ ਦੀਆਂ, ਲੋਕਾਂ ਦੇ ਘਰਾਂ ਦੀਆਂ ਬਿਮਾਰੀਆਂ, ਲੋਕਾਂ ਦੇ ਘਰਾਂ ਦਾ ਕਲੇਸ਼, ਲੋਕਾਂ ਦੇ ਘਰਾਂ ਦੀ ਬੋਤਲ, ਲੋਕਾਂ ਦੇ ਘਰਾਂ ਦੇ ਨਸ਼ੇ, ਉਹ ਪੈਸਾ ਉਸ ਗੁਲ ਦੇ ਵਿੱਚ ਆ ਔਰ ਉਸ ਪੈਸੇ ਤੋਂ ਲੰਗਰ ਬਣਦਾ, ਰਾਈਟ। ਉਹ ਲੰਗਰ ਉਹਨਾਂ ਚਿਰ ਜ਼ਹਿਰ ਆ ਦੋਸਤੋ, ਜਿੰਨਾ ਚਿਰ ਤੁਸੀਂ ਉਸਦਾ ਭੁਗਤਾਨ ਨਹੀਂ ਕਰਦੇ, ਰਾਈਟ। ਸੋ ਜੇ ਡਾਲਰ ਮੱਥਾ ਟੇਕਿਆ ਔਰ $10 ਦਾ ਖਾਏ ਤਾਂ $9 ਦੇ ਕਰਜ਼ਾਈ ਵੀ ਹੋਇਆ ਔਰ ਨਾਲ ਬਿਮਾਰੀਆਂ ਵੀ ਲਏ, ਨਾਲ ਕਲੇਸ਼ ਵੀ ਲਏ, ਨਾਲ ਲੋਕਾਂ ਦੇ ਘਰਾਂ ਦੀ ਬੋਤਲ ਵੀ ਲਏ। ਉਸਨੇ ਅੰਮ੍ਰਿਤ ਕਦੋਂ ਬਣਨਾ, ਉਸਨੇ ਉਸ ਖਾਣੇ ਨੇ ਪ੍ਰਸ਼ਾਦ ਕਦੋਂ ਬਣਨਾ, ਜਦੋਂ ਅਸੀਂ $10 ਦਾ ਖਾ ਕੇ ਅਤੇ $20 ਜਾਂ $30 ਜਾਂ $40 ਉੱਥੇ ਗੁਲ ਦੇ ਵਿੱਚ ਪਾ ਕੇ ਆਵਾਂ, ਨਹੀਂ ਤਾਂ ਉਹ ਕਰਜ਼ਾ। ਪਰ ਇੱਥੇ ਕੀ ਹੈ ਕਿ ਫੈਸ਼ਨ ਹੈ ਦੋਸਤੋ, ਈਵਨ ਕਿ ਕਈ ਲੋਕਾਂ ਨੇ ਤਾਂ ਲੰਗਰ ਨੂੰ ਲੂਨੀ ਬਫੇ ਦਾ ਨਾਮ ਦਿੱਤਾ ਹੋਇਆ। ਲਓ ਜੀ, ਲੂਨੀ ਬਫੇ ਛੱਕ ਕੇ ਆਉਂਦੇ ਹਾਂ, ਲੂਨੀ ਪਾਓ ਅਤੇ ਬਫੇ ਲੱਗਿਆ ਪਿਆ, ਠੀਕ ਹੈ। ਫਿਰ ਇਹ ਦੇਖਿਆ ਜਾਂਦਾ ਕਿ ਕਿਹੜੇ ਗੁਰਦੁਆਰੇ ਅੱਜ ਕੀ ਬਣਿਆ, ਠੀਕ ਹੈ। ਮੱਸਿਆ ਹੋਵੇ, ਪੁੰਨਿਆ ਹੋਵੇ ਤਾਂ ਨਾਨਕ ਸਾਹਿਬ ਚੇਤੇ ਆਉਂਦਾ, ਕਿਉਂਕਿ ਉੱਥੇ ਫਿਰ ਵਧੀਆ ਪਕਵਾਨ ਬਣੇ ਹੁੰਦੇ, ਖੀਰ ਕੜਾਹ ਬਣਿਆ ਹੁੰਦਾ, ਰਾਈਟ। ਕਈ ਗੁਰਦੁਆਰਿਆਂ 'ਚ ਸੰਡੇ ਨੂੰ ਸਾਗ ਮੱਕੀ ਦੀ ਰੋਟੀ ਬਣਦੀ ਹੈ, ਫਿਰ ਉੱਥੇ ਜਾਇਆ ਜਾਂਦਾ। ਜਾਣ 'ਚ ਕੋਈ ਹਰਜ਼ ਨਹੀਂ, ਜਾਓ ਖਾਓ, ਲੇਕਿਨ ਆਪਣਾ ਹੀ ਨਹੀਂ, ਆਪਣਾ ਸ਼ੇਅਰ ਹੀ ਨਹੀਂ ਪਾਉਣਾ, ਨਾਲ ਦੇ ਇੱਕ ਦੋ ਬੰਦਿਆਂ ਦਾ ਹੋਰ ਪਾ ਕੇ ਆਓ, ਫਿਰ ਉਹ ਜਾ ਕੇ ਅੰਮ੍ਰਿਤ ਬਣਨਾ, ਨਹੀਂ ਤਾਂ ਉਹ ਜ਼ਹਿਰ ਆ ਦੋਸਤੋ, ਨਹੀਂ ਤਾਂ ਉਹ ਜ਼ਹਿਰ ਆ, ਰਾਈਟ। ਸੋ ਮੁਫਤਖੋਰੀ ਕਿਤੇ ਵੀ ਨਾ ਕਰੋ, ਕਿਤੇ ਵੀ ਮੁਫਤਖੋਰੀ ਨਾ ਕਰੋ, ਕੁਛ ਵੀ ਫ੍ਰੀ ਵਿੱਚ ਲੈਣਾ, ਆਪਣੇ ਆਪ ਨੂੰ ਕਰਜ਼ਾਈ ਕਰਨਾ। ਬਸ ਇੱਕੋ ਗੱਲ ਜਿਹੜਾ ਥੀਮ ਅੱਜ ਦੇ ਟਾਕ ਦਾ, ਕਿ ਕੁਛ ਵੀ ਫ੍ਰੀ ਵਿੱਚ ਲੈਣਾ, ਭਾਵੇਂ ਉਹ ਕਿਸੇ ਤੋਂ ਤੁਸੀਂ ਪਾਣੀ ਦਾ ਗਲਾਸ ਹੀ ਮੰਗਿਆ, ਰਾਈਟ, ਉਹ ਵੀ ਆਪਣੇ ਆਪ ਨੂੰ ਕਰਜ਼ਾਈ ਕਰਨਾ। ਭਾਵੇਂ ਤੁਹਾਡੇ ਭਾਂਡੇ ਕਿਸੇ ਨੇ ਧੋਤੇ, ਉਹ ਵੀ ਆਪਣੇ ਆਪ ਨੂੰ ਕਰਜ਼ਾਈ ਕਰਨਾ, ਰਾਈਟ। ਕੋਸ਼ਿਸ਼ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਕੰਮ ਆਪਣੇ ਖੁਦ ਕਰੋ, ਰਾਈਟ। ਫਿਰ ਤੁਹਾਡੇ ਪੁੰਨਾਂ ਦਾ ਅਕਾਊਂਟ, ਫਿਰ ਤੁਹਾਡਾ ਕਾਰਮਿਕ ਅਕਾਊਂਟ ਜਿਹੜਾ ਉਹ ਪੋਜ਼ਿਟਿਵ ਬੈਲੈਂਸ ਵਿੱਚ ਆਊਗਾ, ਨਹੀਂ ਤਾਂ ਉਹ ਨੈਗੇਟਿਵ ਹੀ ਰਹੂਗਾ, ਨਹੀਂ ਤਾਂ ਉਹ ਨੈਗੇਟਿਵ ਹੀ ਰਹੂਗਾ। ਸੋ ਹੁਣ ਉਹੀ ਹੈ ਕਿ ਜਦੋਂ ਵੀ ਜਾਂਦੇ ਹੋ, ਜ਼ਰੂਰ ਗੁਰਦੁਆਰੇ ਮੰਦਰ ਕਿਤੇ ਵੀ ਜਾਂਦੇ ਹੋ ਤਾਂ ਇਹ ਕੈਲਕੂਲੇਟ ਕਰੋ ਕਿ ਜੋ ਥਾਲੀ ਤੁਸੀਂ ਤੁਹਾਡੇ ਅੱਗੇ ਲੱਗ ਕੇ ਆਈ ਹੈ, ਜੋ ਤੁਸੀਂ ਆਪ ਸਜਾਈ ਹੈ, ਜੇ ਉਹ ਰੈਸਟੋਰੈਂਟ ਦੇ ਵਿੱਚ ਖਾਣੀ ਹੋਵੇ ਤਾਂ ਉਹਦੀ ਕਿੰਨੀ ਵੈਲਿਊ ਹੈ। ਫਿਰ ਇਹ ਦੇਖੋ ਕਿ ਕਿੰਨੇ ਮੈਂਬਰ ਨੇ ਤੁਹਾਡੇ ਪਰਿਵਾਰ ਦੇ, ਤੁਸੀਂ ਹੋ, ਤੁਹਾਡੀ ਵਾਈਫ ਹੈ, ਦੋ ਬੱਚੇ ਹੈ, ਮਾਂ ਬਾਪ ਨੇ ਨਾਲ, ਸਾਰਿਆਂ ਦੇ ਗਿਣੋ ਕਿ ਜੇ ਅਸੀਂ ਸਾਰਾ ਟੱਬਰ ਰੈਸਟੋਰੈਂਟ ਦੇ ਵਿੱਚ ਆਈਏ ਤਾਂ ਇਸਦੇ ਕਿੰਨੇ ਕੁ ਪੈਸੇ ਪੇ ਕਰਾਂਗੇ, ਔਰ ਇਕੱਲੇ ਪੈਸੇ ਹੀ ਨਹੀਂ ਪੇ ਕਰਦੇ, ਨਾਲ ਟਿਪ ਵੀ ਦੇ ਕੇ ਆਉਂਦੇ, ਠੀਕ ਹੈ। ਨਹੀਂ, ਉਸ ਦਾ ਕੈਲਕੂਲੇਟ ਕਰੋ ਅਤੇ ਫਿਰ ਉੱਥੇ ਵੀ ਇਕੱਲਾ ਪੈਸੇ ਹੀ ਨਾ ਪੇ ਕਰਕੇ ਆਓ, ਇਕੱਲਾ ਬਿੱਲ ਹੀ ਨਾ ਦੇ ਕੇ ਆਓ, ਟਿਪ ਵੀ ਦੇ ਕੇ ਆਓ, ਸਗੋਂ ਨਾਲ ਦੇ ਇੱਕ ਦੋ ਬੰਦਿਆਂ ਦਾ ਬਿੱਲ ਵੀ ਉੱਥੇ ਪਾ ਕੇ ਆਓ, ਫਿਰ ਉਹ ਖਾਣਾ ਵਰਦਾਨ ਬਣੂਗਾ, ਨਹੀਂ ਤਾਂ ਉਹ ਜ਼ਹਿਰ ਆ, ਨਹੀਂ ਤਾਂ ਉਹ ਜ਼ਹਿਰ ਆ, ਉਹ ਤੁਹਾਨੂੰ ਕਰਜ਼ਾਈ ਕਰ ਦੇਊਗਾ। ਸੋ ਇਹ ਸਾਰੇ ਢੰਗ ਨੇ ਦੋਸਤੋ ਆਪਣੇ ਆਪ ਨੂੰ ਕਰਜ਼ਾਈ ਕਰਨ ਦੇ, ਔਰ ਇਸ ਤੋਂ ਬਚਣ ਦਾ ਢੰਗ ਹੈ ਕਿ ਇਮਾਨਦਾਰੀ, ਓਨੈਸਟੀ, ਰਾਈਟ, ਕੰਮ 'ਤੇ ਸਮੇਂ ਤੋਂ ਪਹਿਲਾਂ ਜਾਣਾ, ਸਮੇਂ ਤੋਂ ਬਾਅਦ 'ਚ ਹਟਣਾ, ਠੀਕ ਆ। ਬਿਜ਼ਨਸ ਵਿੱਚ ਜਿੰਨੇ ਦਾ ਕੰਮ ਕਰਨਾ ਉਸ ਤੋਂ ਜ਼ਿਆਦਾ ਮੁੱਲ ਦੀ ਸੇਵਾ, ਉਸ ਤੋਂ ਜ਼ਿਆਦਾ ਮੁੱਲ ਦਾ ਸਮਾਨ ਅਗਲੇ ਨੂੰ ਦੇ ਕੇ ਆਉਣਾ, ਠੀਕ ਹੈ। ਔਰ ਇੱਕ ਹੋਰ ਢੰਗ ਜਿਹੜਾ ਕਿ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਕਰਜ਼ਾ ਸਾਨੂੰ ਸਾਡੇ ਪਿੱਤਰਾਂ ਤੋਂ ਮਿਲਦਾ ਜਾਂ ਸਾਨੂੰ ਆਪਣੀਆਂ ਸੁੱਖਾਂ ਤੋਂ ਮਿਲਦਾ ਜਿਹੜੀਆਂ ਅਸੀਂ ਭੁੱਲ ਜਾਂਦੇ ਹਾਂ, ਰਾਈਟ, ਉਸ ਕਰਜ਼ੇ ਤੋਂ ਬਚਣ ਦਾ ਇੱਕੋ ਢੰਗ ਕਿ ਆਪਣੇ ਘਰ ਦੇ ਵਿੱਚ ਇੱਕ ਬਾਕਸ ਲਗਾਓ, ਰਾਈਟ,
ਉਸ ਨੂੰ ਆਪਣੀ ਕਿਚਨ ਦੇ ਵਿੱਚ ਜਾਂ ਡਾਈਨਿੰਗ ਟੇਬਲ ਤੇ ਰੱਖ ਲਓ ਔਰ ਸਵੇਰੇ ਉੱਠਣ ਸਾਰ ਦੋਸਤੋ ਕੁਝ ਵੀ ਖਾਣ ਪੀਣ ਤੋਂ ਪਹਿਲਾਂ $2 ਪਰ ਮੈਂਬਰ ਹਿੰਮਤ ਆ $5 ਪਰ ਮੈਂਬਰ ਹਿੰਮਤ ਆ $10 ਪਰ ਮੈਂਬਰ ਹਿੰਮਤ ਆ $50 ਪਰ ਮੈਂਬਰ ਹਿੰਮਤ ਆ $100 ਪਰ ਮੈਂਬਰ ਉਸ ਕੱਪੇ 'ਚ ਪਾਓ ਪਰ ਮੈਂਬਰ ਰਾਈਟ ਬੱਚਿਆਂ ਨੂੰ ਵੀ ਆਦਤ ਪਾਓ ਉਸ ਦੇ ਨਾਲ ਕੀ ਹੈ ਕਿ ਉਹ ਜਿਹੜੀ ਭੁੱਲ ਚੁੱਕ ਹੈ ਇੰਡੀਆ 'ਚ ਰਿਵਾਜ ਆ ਜਿਹੜੇ ਆਪਾਂ ਗਰੋਸਰੀ ਸਟੋਰ ਤੋਂ ਗਰੋਸਰੀ ਲੈ ਕੇ ਆਉਂਦੇ ਹਾਂ ਉੱਥੇ ਬਾਣੀਆਂ ਸਾਰਾ ਬਿੱਲ ਬਣਾ ਕੇ ਥੱਲੇ ਭੁੱਲ ਚੁੱਕ ਦੇ ₹10 ₹20 ਐਡ ਕਰ ਦਿੰਦਾ ਰਾਈਟ ਉਹ 'ਚ ਕਈ ਵਾਰ ਉਹਦਾ ਫਾਇਦਾ ਵੀ ਹੋ ਜਾਂਦਾ ਅਤੇ ਕਈ ਵਾਰ ਨੁਕਸਾਨ ਵੀ ਹੁੰਦਾ ਕਿਉਂਕਿ ਭੁੱਲ ਚੁੱਕ ਜ਼ਿਆਦਾ ਹੋਈ ਹੁੰਦੀ ਹੈ ਅਤੇ ਘੱਟ ਲਿਖੇ ਜਾਂਦੇ ਆ ਲੇਕਿਨ ਉਹ ਇੱਕ ਢੰਗ ਆ ਸੋ ਇਹ ਵੀ ਇਹੀ ਢੰਗ ਆਪਾਂ ਅਪਣਾਉਣਾ ਕਿ ਜੋ ਸਾਨੂੰ ਵਿਰਸੇ 'ਚ ਮਿਲਿਆ ਉਸ ਨੂੰ ਬਦਲਣ ਦੇ ਲਈ ਜਿਹੜੇ ਪਾਪਾਂ ਦਾ ਭੁਗਤਾਨ ਅਸੀਂ ਆਪਣੇ ਬਜ਼ੁਰਗਾਂ ਦਾ ਆਪਣੇ ਪਿੱਤਰਾਂ ਦਾ ਕਰ ਰਹੇ ਹਾਂ ਉਸ ਤੋਂ ਬਚਣ ਦੇ ਲਈ ਅਤੇ ਆਪਣੀ ਜਿਹੜੀ ਭੁੱਲਣ ਦੀ ਆਦਤ ਆ ਜਾਂ ਬੇਫਿਕਰੇ ਹੋਣ ਦੀ ਆਦਤ ਆ ਕਿ ਚਲੋ ਛੱਡੋ ਕੋਈ ਨਹੀਂ ਸੁੱਖ ਸੁੱਖੀ ਸੀ ਹੁਣ ਜਦੋਂ ਮੌਕਾ ਮਿਲੇ ਦੇ ਦਿਆਂਗੇ ਅਸੀਂ ਕਿਹੜਾ ਭੱਜੀ ਜਾਂਦੇ ਹਾਂ ਲੇਕਿਨ ਬਾਬਾ ਕਹਿੰਦਾ ਕਿ ਮੈਨੂੰ ਪਤਾ ਤੂੰ ਭੱਜ ਜਾਣਾ ਮੈਨੂੰ ਪਤਾ ਤੂੰ ਭੱਜ ਜਾਣਾ ਸੋ ਉਸ ਭੁੱਲ ਚੁੱਕ ਤੋਂ ਬਚਣ ਦੇ ਲਈ ਇਹ ਡੱਬਾ ਤੁਹਾਡੇ ਲਈ ਵਰਦਾਨ ਸਾਬਤ ਹੋਊਗਾ ਦੋਸਤ ਵਰਦਾਨ ਸਾਬਤ ਹੋਊਗਾ ਤੁਸੀਂ ਨਿਸ਼ਚਿੰਤ ਹੋ ਜਾਓਗੇ ਰਾਈਟ ਖੁਸ਼ਹਾਲੀ ਤੰਦਰੁਸਤੀ ਤੁਹਾਡੇ ਦਰਦ ਦੇ ਦਸਤਕ ਦਊਗੀ ਰਾਈਟ ਦਸਤਕ ਦਊਗੀ ਫਿਰ ਤੁਹਾਨੂੰ ਡੰਡ ਨਹੀਂ ਭਰਨੇ ਪੈਣਗੇ ਪੈਨਲਟੀਜ਼ ਨਹੀਂ ਪੈਣੀਆਂ ਭਰਨੀਆਂ ਪੈਣਗੀਆਂ ਨਹੀਂ ਫਿਰ ਸਜ਼ਾ ਨਹੀਂ ਭੁਗਤਣੀਆਂ ਪੈਣਗੀਆਂ ਨਹੀਂ ਤੁਸੀਂ ਹਮੇਸ਼ਾ ਖੁਸ਼ਹਾਲ ਸਿਹਤਮੰਦ ਜ਼ਿੰਦਗੀ ਚਾਹੋਗੇ ਖੁਸ਼ਹਾਲ ਅਤੇ ਇੱਕ ਫੈਸਟੀਵਲ ਦੇ ਤੌਰ 'ਤੇ ਜ਼ਿੰਦਗੀ ਨੂੰ ਸੈਲੀਬ੍ਰੇਟ ਕਰੋਗੇ ਰਾਈਟ ਅਤੇ ਕਰਜ਼ਾ ਕਦੇ ਵੀ ਤੁਹਾਨੂੰ ਤੰਗ ਨਹੀਂ ਕਰੂਗਾ ਉਮੀਦ ਆ ਅੱਜ ਦਾ ਇਹ ਟੋਪਿਕ ਤੁਹਾਨੂੰ ਪਸੰਦ ਆਇਆ ਹੋਊਗਾ ਇਹੋ ਜਿਹੀ ਬਸ ਜਿਉਣ ਦਾ ਢੰਗ ਕੈਨੇਡੀਅਨ ਫਿਜ਼ੀਕਲੀ ਔਰ ਮੈਂਟਲੀ ਫਿਟਨੈਸ ਸੈਂਟਰ ਸਿਖਾਉਂਦਾ 7 ਦਿਨ ਦੀ ਵਰਕਸ਼ਾਪ ਹੁੰਦੀ ਹੈ ਔਰ ਹੁਣ 12th ਜਿਹੜੀ ਵਰਕਸ਼ਾਪ ਆ ਉਹ 25 ਸਤੰਬਰ ਨੂੰ ਸ਼ੁਰੂ ਹੋ ਰਹੀ ਹੈ 25th September ਟੂ October 1st ਤੱਕ 7 ਦਿਨ ਦੀ ਵਰਕਸ਼ਾਪ ਸਵੇਰ ਦੀ ਇਹ ਵਰਕਸ਼ਾਪ ਸਮਾਂ ਹੈ ਇਸਦਾ ਸਵੇਰੇ 4 ਵਜੇ ਤੋਂ ਲੈ ਕੇ 6 ਵਜੇ ਤੱਕ 4 AM ਟੂ 6 AM ਇਨ ਦਾ ਮੋਰਨਿੰਗ ਹਾਂ ਇਹੀ ਉਹ ਸਮਾਂ ਹੈ ਦੋਸਤੋ ਜਿਹੜਾ ਆਪਣੇ ਆਪ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਤੋਂ ਵਧੀਆ ਹੋਰ ਕੋਈ ਸਮਾਂ ਤੁਹਾਨੂੰ 24 ਘੰਟੇ ਨਸੀਬ ਨਹੀਂ ਹੋਣਾ ਤੁਸੀਂ ਕੈਲਕੂਲੇਟ ਕਰਕੇ ਦੇਖ ਲਿਓ ਕੈਲਕੂਲੇਟ ਕਰਕੇ ਦੇਖ ਲਿਓ ਕਿਤੇ ਕੰਮ ਦਾ ਨੁਕਸਾਨ ਹੈ ਕਿਤੇ ਪਾਰਟੀਆਂ ਦਾ ਨੁਕਸਾਨ ਹੈ ਕਿਤੇ ਯਾਰ ਦੋਸਤਾਂ ਨਾਲ ਬੈਠਣ ਦਾ ਸਮਾਂ ਦਾ ਨੁਕਸਾਨ ਹੈ ਕਿਤੇ ਪਰਿਵਾਰ ਨਾਲ ਰਹਿਣ ਦਾ ਨੁਕਸਾਨ ਹੈ ਕੋਈ ਨਾ ਕੋਈ ਨੁਕਸਾਨ ਹੈ ਇੱਕ 4 ਤੋਂ 6 ਸਵੇਰ ਦਾ ਸਮਾਂ ਜਿਹਦੇ 'ਚ ਕੋਈ ਨੁਕਸਾਨ ਨਹੀਂ ਹੋਣਾ ਸਿਰਫ ਇੱਕੋ ਹੀ ਨੁਕਸਾਨ ਕਿ ਨੀਂਦ ਥੋੜ੍ਹੀ ਖਰਾਬ ਹੋਊਗੀ ਉਹ ਵੀ ਐਡਜਸਟ ਹੋ ਸਕਦੀ ਹੈ ਪਹਿਲਾਂ ਸੌਵੋ ਅਤੇ ਥੋੜ੍ਹਾ ਜਿਹਾ ਪਹਿਲਾਂ ਉੱਠ ਖੜੋ ਠੀਕ ਹੈ ਸੋ 4 ਤੋਂ 6 ਇਸ ਵਰਕਸ਼ਾਪ ਦਾ ਸਮਾਂ 25 ਸਤੰਬਰ ਨੂੰ ਸ਼ੁਰੂ ਹੋ ਰਹੀ ਹੈ ਔਰ 7 ਇਸ ਦੇ ਟੋਪਿਕ ਹੁੰਦੇ ਆ ਹਰ ਇੱਕ ਕੜੀ ਜੁੜੀ ਹੋਈ ਹੈ ਹਰ ਦਿਨ ਦੀ ਦੂਸਰੇ ਦਿਨ ਦੇ ਨਾਲ ਅਤੇ 7 ਦਿਨਾਂ ਬਾਅਦ ਮੇਰਾ ਦਾਅਵਾ ਦੋਸਤੋ ਕਿ ਤੁਸੀਂ ਸਟ੍ਰੈਸ ਦੇ ਡਿਪਰੈਸ਼ਨ ਦੇ ਸਪੈਲਿੰਗ ਭੁੱਲ ਜਾਓਗੇ ਔਰ ਜ਼ਿੰਦਗੀ ਇੱਕ ਉਤਸਵ ਲੱਗੂਗੀ ਜ਼ਿੰਦਗੀ ਇੱਕ ਫੈਸਟੀਵਲ ਲੱਗੂਗੀ ਅਤੇ ਤੁਸੀਂ ਇਸ ਦੇ ਹਰ ਪਲ ਨੂੰ ਸੈਲੀਬ੍ਰੇਟ ਕਰੋਗੇ ਰਾਈਟ ਫੀਸ ਇਸ ਕਲਾਸ ਦੀ ਕੋਈ ਨਹੀਂ ਦੋਸਤੋ ਫੀਸ ਇਸ ਕਲਾਸ ਦੀ ਕੋਈ ਨਹੀਂ ਪਰ ਜ਼ਰੂਰ ਤੁਹਾਡਾ ਸਵਾਲ ਜ਼ਰੂਰ ਹੋਊਗਾ ਕਿ ਜੇ ਫੀਸ ਨਹੀਂ ਤਾਂ ਫਿਰ ਇਹ ਚੱਲਦੀਆਂ ਕਿਵੇਂ ਕਲਾਸਾਂ ਹਾਂ ਨਹੀਂ ਸੋ ਤੁਸੀਂ ਆਪਣੀ ਮਰਜ਼ੀ ਮੁਤਾਬਕ ਇਸ ਦੀ ਫੀਸ ਨਿਰਧਾਰਿਤ ਕਰਨੀ ਹੈ ਤੁਹਾਨੂੰ ਇਹ ਕਲਾਸ $10 ਦੀ ਲੱਗੇ ਤੁਸੀਂ $10 ਡੋਨੇਟ ਕਰੇ ਆਉਣੇ ਤੁਹਾਨੂੰ ਇਹ ਕਲਾਸ 100 ਦੀ ਲੱਗੇ ਤੁਸੀਂ 100 ਡੋਨੇਟ ਕਰੇ ਆਉਣਾ ਤੁਹਾਨੂੰ 1000 ਦੀ ਲੱਗੇ 1000 ਡੋਨੇਟ ਕਰੇ ਆਉਣਾ ਤੁਹਾਨੂੰ 10,000 ਦੀ ਲੱਗੇ 10,000 ਡੋਨੇਟ ਕਰੇ ਆਉਣਾ ਤੁਹਾਨੂੰ ਇਸ ਕਲਾਸ ਦੀ ਕੀਮਤ 0 ਲੱਗੇ ਤਾਂ ਕੁਛ ਵੀ ਨਾ ਦੇ ਕੇ ਆਇਓ ਭਾਵੇਂ ਸਾਰਾ ਟੱਬਰ ਕਲਾਸ ਕਰੇ ਆਇਓ ਰਾਈਟ 18 ਸਾਲ ਤੋਂ ਉੱਪਰ ਹਰ ਬੰਦਾ ਇਸ ਕਲਾਸ ਨੂੰ ਕਰ ਸਕਦਾ ਬੱਚਿਆਂ ਨੂੰ ਇਸ ਕਲਾਸ ਦੀ ਲੋੜ ਨਹੀਂ ਕਿਉਂਕਿ ਬੱਚੇ ਦਾ ਪਹਿਲੇ ਹੀ ਪਰਮਾਤਮਾ ਦਾ ਰੂਪ ਨਹੀਂ ਉਹਨਾਂ ਨੂੰ ਕਿਸੇ ਸਿੱਖਿਆ ਕਿਸੇ ਗਿਆਨ ਦੀ ਲੋੜ ਨਹੀਂ ਸੋ 7 ਦਿਨ ਦੀ ਇਹ ਵਰਕਸ਼ਾਪ ਜਿਹ 'ਚ ਹਰ ਟੋਪਿਕ 'ਤੇ ਗੱਲ ਵੀ ਹੋਏਗੀ ਔਰ ਪ੍ਰੈਕਟੀਕਲ ਵੀ ਹੁੰਦਾ ਰਾਈਟ ਪ੍ਰੈਕਟੀਕਲ ਵੀ ਹੁੰਦਾ ਸਵੇਰ ਦੀ ਕੀ ਇੰਪੋਰਟੈਂਸ ਆ ਐਕਸਰਸਾਈਜ਼ ਦੀ ਯੋਗ ਦੀ ਕੀ ਇੰਪੋਰਟੈਂਸ ਆ ਖਾਣਾ ਕੀ ਹੈ ਕਿਵੇਂ ਖਾਣਾ ਅਤੇ ਬਣਾਉਣਾ ਕਿਵੇਂ ਆ ਰਾਈਟ ਰਿਸ਼ਤਿਆਂ ਵਿੱਚ ਕਿਵੇਂ ਵਿਚਰਨਾ ਕਿਹੜੇ ਰਿਸ਼ਤੇ ਨੂੰ ਕਿੱਥੇ ਰੱਖਣਾ ਮਾਂ ਬਾਪ ਕੀ ਨੇ ਬੱਚੇ ਕੀ ਨੇ ਜੀਵਨ ਸਾਥੀ ਕੀ ਆ ਰਾਈਟ ਜ਼ਿੰਦਗੀ ਕਿਵੇਂ ਖੁਸ਼ਹਾਲ ਬਣਾਈ ਜਾ ਸਕਦੀ ਹੈ ਬਿਮਾਰੀਆਂ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ ਦਵਾਈਆਂ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ ਸੋ ਇਹੋ ਜਿਹੇ 7 ਟੋਪਿਕ ਇਸ ਕਲਾਸ ਦਾ ਹਿੱਸਾ ਨੇ ਔਰ ਦੂਸਰੀ ਗੱਲ ਦੋਸਤੋ ਜਿਹੜੀ ਬਹੁਤ ਵੱਡੀ ਹੈ ਕਿ ਇਸ ਕਲਾਸ ਦਾ ਕਿਸੇ ਵੀ ਧਰਮ ਨਾਲ ਕੋਈ ਲਿੰਕ ਨਹੀਂ
ਕਿਸੇ ਧਰਮ ਦੀ ਉੱਥੇ ਗੱਲ ਨਹੀਂ ਹੋਣੀ, ਜਾਤ ਪਾਤ ਦੀ ਗੱਲ ਨਹੀਂ ਹੋਣੀ, ਕਿਸੇ ਨੂੰ ਆਪਾਂ ਗੁਰੂ ਨਹੀਂ ਮੰਨਣਾ, ਕੋਈ ਆਪਾਂ ਬੀਜ ਮੰਤਰ ਕੋਈ ਨਾਮ ਮੰਤਰ ਨਹੀਂ ਲੈਣਾ, ਸਿਰਫ ਸਰੀਰ ਦੀ ਗੱਲ, ਸਿਰਫ ਖੁਸ਼ਹਾਲ ਅਤੇ ਸਿਹਤਮੰਦ ਜ਼ਿੰਦਗੀ ਜਿਉਣ ਦਾ ਇੱਕ ਅੰਦਾਜ਼ ਸਿੱਖਣਾ। ਅਤੇ ਦਾਅਵਾ ਹੈ ਦੋਸਤੋ ਕਿ ਵਰਕਸ਼ਾਪ ਕਰਨ ਤੋਂ ਬਾਅਦ ਤੁਸੀਂ ਸਟ੍ਰੈਸ ਦੇ ਡਿਪਰੈਸ਼ਨ ਦੇ ਸਪੈਲਿੰਗ ਭੁੱਲ ਜਾਓਗੇ। ਔਰ ਵੱਡੀ ਗੱਲ ਦੋਸਤੋ ਕਿ 7 ਦਿਨ ਵੀ ਭੁੱਲ ਜਾਓ, ਤੁਸੀਂ ਪਹਿਲੇ ਦਿਨ ਹੀ ਆ ਜਾਇਓ 25 ਸਤੰਬਰ ਨੂੰ ਸਵੇਰੇ 4 ਵਜੇ, ਬਾਕੀ ਦੇ 6 ਦਿਨ ਤੁਸੀਂ ਛੱਡ ਨਹੀਂ ਪਾਉਣਾ। ਇਹ ਇੰਨੀ ਇੰਟਰਸਟਿੰਗ ਕਲਾਸ, ਰਾਈਟ, ਇੱਥੇ ਕੋਈ ਆਪਾਂ ਕਥਾ ਨਹੀਂ ਸੁਣਾਉਣੀ ਆ, ਕੁਛ ਨਹੀਂ ਕਰਨਾ, ਸਿਰਫ ਸਰੀਰ ਦੀ ਗੱਲ, ਸਿਰਫ ਜਿਉਣ ਦੀ ਗੱਲ, ਰਾਈਟ, ਖੁਸ਼ਹਾਲ ਜੀਵਨ ਜਿਉਣ ਦੀ ਗੱਲ। ਸੋ ਰਜਿਸਟਰ ਹੋਣ ਲਈ ਤੁਸੀਂ ਫੋਨ ਕਰ ਸਕਦੇ ਹੋ 7789901590, 7789905190, ਅਤੇ ਜਾਂ ਫਿਰ ਦੂਸਰਾ ਨੰਬਰ ਹੈ 7789408087, 7789504808087 'ਤੇ ਫੋਨ ਕਰਕੇ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰਵਾਓ। ਜਗ੍ਹਾ ਬੜੀ ਛੋਟੀ ਹੈ, ਸਿਰਫ 25 ਸੀਟਾਂ ਨੇ, ਬਹੁਤ ਛੇਤੀ ਭਰ ਜਾਂਦੀ ਹੈ, ਜ਼ਰੂਰ ਇਸ ਦਾ ਫਾਇਦਾ ਉਠਾਓ। ਇਸ ਦੇ ਨਾਲ ਹੀ ਸਮਾਂ ਹੋ ਚੱਲਿਆ ਆਪ ਤੋਂ ਇਜਾਜ਼ਤ ਲੈਣ ਦਾ, ਕੱਲ੍ਹ ਨੂੰ ਫਿਰ ਇੱਕ ਨਵੀਂ ਸੱਜੀ ਸਵੇਰ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ। ਰਾਈਟ, ਖੁਸ਼ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ, ਕਿਉਂਕਿ ਰੋਂਦੇ ਚਿਹਰੇ ਨਾ ਕਦੇ ਦੋਸਤੋ ਵਿਕੇ ਅਤੇ ਨਾ ਕਦੇ ਵਿਕਣੇ ਆ। ਹੱਸਦਿਆਂ ਨਾਲ ਹੀ ਜੱਗ ਹੱਸਦਾ, ਰੋਂਦਿਆਂ ਨਾਲ ਕਦੇ ਕੋਈ ਰੋਂਦਾ ਨਹੀਂ। ਸੋ ਹੱਸਣਾ ਹੀ ਉਸ ਦੀ ਇਬਾਦਤ, ਹੱਸਣਾ ਹੀ ਉਸ ਦੀ ਭਗਤੀ, ਹੱਸਣਾ ਹੀ ਉਸ ਦਾ ਸ਼ੁਕਰਾਨਾ, ਹੱਸਣਾ ਹੀ ਉਸ ਦੀ ਕਿਰਪਾ ਦਾ ਪਾਤਰ ਬਣਨਾ ਹੈ। ਸੋ ਖੁਸ਼ ਰਿਹਾ ਕਰੋ, ਆਬਾਦ ਰਿਹਾ ਕਰੋ, ਜ਼ਰੂਰ ਰੋਜ਼ ਮਿਊਜ਼ਿਕ ਲਾ ਕੇ ਉੱਚੀ ਆਵਾਜ਼ 'ਚ, ਰਾਈਟ, ਨਾ ਸੌਣਾ ਨਾ ਸੌਣ ਦੇਣਾ, ਭੰਗੜਾ ਪਾਇਆ ਕਰੋ, 5 ਮਿੰਟ 10 ਮਿੰਟ 15 ਮਿੰਟ ਐਕਸਰਸਾਈਜ਼ ਦੀ ਐਕਸਰਸਾਈਜ਼, ਅਤੇ ਮਨ ਬੱਲੇ ਬੱਲੇ, ਓਕੇ। ਸੋ ਜਾਂਦਾ ਹੋਇਆ ਤੁਹਾਨੂੰ ਇੱਕ ਗੀਤ ਦੇ ਨਾਲ ਛੱਡ ਕੇ ਜਾ ਰਿਹਾ, ਗੀਤ ਹੁਣ ਕਿਹੜਾ ਸੁਣੀਏ, ਲਓ ਫਿਰ ਥੋੜ੍ਹਾ ਜਿਹਾ ਧਿਆਨ ਇੱਧਰ ਪਾਉਂਦੇ ਹਾਂ। ਹਾਂ, ਗੀਤ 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 ਲਓ ਜੀ, ਹਾਂ ਚਲੋ, ਸਤਿੰਦਰ ਸਰਤਾਜ ਦੇ ਇੱਕ ਗੀਤ ਦੇ ਨਾਲ ਤੁਹਾਨੂੰ ਛੱਡ ਕੇ ਜਾ ਰਿਹਾ ਕਿ ਹਾਂ, ਦਿਲ ਪਹਿਲਾਂ ਜਿਹਾ ਨਹੀਂ ਰਿਹਾ, ਹੋਰ ਹੋ ਗਿਆ। ਸੋ ਇਸ ਦੇ ਨਾਲ ਹੀ ਇਜਾਜ਼ਤ ਦਿਓ, ਖੁਸ਼ ਰਹੋ, ਆਬਾਦ ਰਹੋ।